एनआरआई वीर और दानी सज्जन पिंड दे पतवंते सज्जन और साडे इस इलाके दे दूरों नेड़े चल के आई हुई संगत सब नूं फतेह अर्ज करते हैं। वाहेगुरु जी का खालसा वाहेगुरु जी की फतेह। साडे इस अज दे तीजे टूरनामेंट दे विच साडे कोल बीबी परमजीत कौर गुलशन साडे विशेष सद्दे ते साडे कोल पहुंचे हन। असी इन्हां नूं इस टूरनामेंट दे विच आउण ते जी आया कहिंदे आ। और मैं हुण बेनती करूँगा क्योंकि इन्हां दे बीबी दे बहुत रजेवे हन, इन्होंने टाइम कढ़िया और साडे इस टूरनामेंट की रौनक नूं वधाया। मैं हुण बेनती करदा बीबी परमजीत कौर गुलशन जी नूं कि वह खिडारियों नूं आशीर्वाद देण अते दर्शकां दे रूबरू होण। बीबी परमजीत कौर जी गुलशन जनेर ते धर्मकोट जल्दी आउण ग्राउंड च। शहीद गुरदर्शन सिंह स्पोर्ट्स क्लब इस नगर दी पंचायत एनआरआई भरा अते संत बाबा फतेह सिंह जी दी रहन माई थले इन्हां दी मेहनत सदके इन्हां दे मिलवर्तन सदके 11वां कबड्डी टूरनामेंट दे विच विराजमान इस नगर की सारी सकारयोग पंचायत स्पोर्ट्स क्लब के प्रधान मैंबर साहबान इलाके दियां मोतबार शख्सियतां वख वख पिंडां तो आए हुए खिडारी दर्शक वीरो फतेह प्रवान करनी। वाहिगुरु जी का खालसा वाहिगुरु जी की फतेह। ये जो तुसी टूरनामेंट हर साल करा रहे हैं ये बहुत बड़ा उपराला है और ये मैं तुहाडा जिथे धन्नवाद करदी हां उत्थे तुहानूं इस गल की शाबाश भी दिनी है क्योंकि अज समय की लोड़ है कि जेकर असी अपने नौजवानों की शक्ति नूं सही सेध नहीं देवांगे उहदी वरतों सही नहीं करांगे तां साडे नौजवान इधर उधर भटक जांदे है। सो पंजाब सरकार की बहुत वड्डा उपराला सरदार सुखबीर सिंह जी बादल जिन्हां ने इस कौडियां की कबड्डी नूं करोड़ों की बनाया और दुनिया भर के इस कबड्डी नूं लैके आए है। मैं तुहाडे सारिआं वल्लों उहनां दा इस उपराले दे लई तो उन्हां दा धन्नवाद करदी हां इस इलाके वल्लों। और ये बहुत वधिया तरीका है कि असी अपने नौजवानों की शक्ति नूं सही अर्थां दे विच लाईए और समय की भी यह मंग है। सो मैं ज़्यादा समा ना लैंदी हुई क्योंकि अज ऐतवार करके रझेवे बड़े है कुछ मंगा मेरे सामने रखिया गई हैं। सो वो मंगा मैं तुहानूं विश्वास दवाउणी है कि एक तो सब तो जिहड़ी जरूरी पानी की टैंकी का जिक्र किया है वह मैं ऐलान करती हाँ कि पानी की टैंकी दे लई क्योंकि फंड आने वाले है तो जो ही फंड आ गए तुहानूं पानी की टैंकी जिहड़ी स्टील की है वह तुहानूं मुहैया करवा दी जाऊगी। बाकी होर कई जिहड़ियां तुहाडियां मंगा है वह मैं तुहानूं विश्वास दवाउणी है। जरदार तोता सिंह जी जिहड़े कि इस हल्के दे मुख सेवादार है उन्हां नाल सलाह मशवरा करके तुहाडियां सारियां ही लोड़ां समय के मुताबिक वो तुहाडियां सारियां पूरियां करन दे लई मैं तुहानूं विश्वास दवाउणी है। मैं क्लब के सारे मैंबर साहबान का प्रधान जी का पंचायत का इस गलों भी धन्नवाद करती है कि तुसीं अज इत्थे मैनूं बुला के मान बख्शिया तो मैनूं भी समा दिता है कि मैं उन्हां खिडारियों नूं आशीर्वाद दे सकां जिन्हां ने कल्ले इस इलाके का नहीं बल्कि समुचे पंजाब का नाम दुनिया के विच लैके जाना है क्योंकि भावें यह छोटा खेड मैदान है पर जिहड़े खिडारी है वह इन्हां छोटे खेड मैदानों के तैयार होकर दुनिया के अपना नाम कमाते हैं। सो मैं परमात्मा अगे अरदास करती हाँ कि इस मैदान के जिन्हें भी खिडारी खेड रहे हैं परमात्मा उन्हां नूं कामयाबी बख्शे और जिथे भी वह खेडन जान
ਉੱਥੇ ਸਫਲਤਾ ਉਹਨਾਂ ਦੇ ਪੈਰ ਚੁੰਮੇ। ਮੈਂ ਇੱਕ ਵਾਰੀ ਫਿਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਾਡੇ ਇਸ ਹਲਕੇ ਤੋਂ ਮੈਂਬਰ ਪਾਰਲੀਮੈਂਟ ਬੀਬੀ ਪਰਮਜੀਤ ਕੌਰ ਜੀ ਗੁਲਸ਼ਨ। ਹੁਣ ਮੈਂ ਬੇਨਤੀ ਕਰਦਾ 62 ਕਿਲੋ ਦੀਆਂ ਦੋਨੇ ਟੀਮਾਂ, ਜਿਹੜੀ ਫਸਟ ਟੀਮ ਆਈ ਆ ਅਤੇ ਸੈਕਿੰਡ, ਉਹਨਾਂ ਦੋਨਾਂ ਟੀਮਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਬੀਬੀ ਜੀ ਤੋਂ ਨਾਮ ਲੈ ਜਾਣ। ਦੋਨੇ ਟੀਮਾਂ 62 ਕਿਲੋ ਫਸਟ ਅਤੇ ਸੈਕਿੰਡ। ਔਰ ਨਾਲ ਹੀ ਮੈਂ ਬੇਨਤੀ ਕਰਦਾ ਜਿਹੜੀਆਂ ਅਗਲੀਆਂ ਟੀਮਾਂ ਜਿਨ੍ਹਾਂ ਨੂੰ ਅਨਾਊਂਸ ਕੀਤਾ ਉਹ ਗਰਾਊਂਡ ਦੇ ਵਿੱਚ ਆ ਜਾਣ, ਗਰਾਊਂਡ ਖਾਲੀ ਪਿਆ। ਦੋਨੇ ਟੀਮਾਂ, ਅਗਲੀਆਂ ਦੋਨੇ ਟੀਮਾਂ ਉੱਥੇ ਪਹੁੰਚ ਜਾਣ। ਹੁਣ ਮੈਂ ਬੇਨਤੀ ਕਰਦਾ 62 ਕਿਲੋ ਵਾਲਿਆਂ ਨੂੰ ਜਨੇਰ ਤੇ ਧਰਮਕੋਟ ਟੀਮਾਂ ਗਰਾਊਂਡ 'ਚ ਆ ਜਾਣ ਪਹਿਲੇ ਮੈਚ ਦੇ ਲਈ। ਜਨੇਰ ਤੇ ਧਰਮਕੋਟ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਣ। ਜਨੇਰ ਤੇ ਧਰਮਕੋਟ ਜਿਹੜਾ ਪਹਿਲਾਂ ਆਵੇਗਾ ਉਹਦੀ ਪਹਿਲੀ ਕਬੱਡੀ ਹੈ, ਜਿਹੜਾ ਪਹਿਲਾਂ ਆਵੇਗਾ ਉਹਦੀ ਪਹਿਲੀ ਕਬੱਡੀ ਹੈ। ਜਨੇਰ ਵਰਸਿਜ ਧਰਮਕੋਟ ਟੀਮਾਂ ਗਰਾਊਂਡ 'ਚ ਆ ਜਾਣ। ਨਾਲ ਹੀ ਭਿੰਡਰਾਂ ਦੀ ਟੀਮ ਨੂੰ ਬੇਨਤੀ ਜੋ ਸਨਮਾਨ ਚਿੰਨ ਲਵੇ। ਭਿੰਡਰ ਤੇ ਸਾਸੂ ਵਾਲਾ ਫਸਟ ਤੇ ਸੈਕਿੰਡ ਰਹੀਆਂ ਟੀਮਾਂ ਆਪਣੇ ਸਨਮਾਨ ਚਿੰਨ ਲੈਣ। ਭਿੰਡਰਾਂ ਦੀ ਟੀਮ ਨੂੰ ਬੇਨਤੀ ਕਰਦੇ ਆ, ਭਿੰਡਰ ਕਲਾਂ ਦੀ ਟੀਮ ਆਪਣਾ ਸਨਮਾਨ ਚਿੰਨ ਲਵੇ ਆ ਕੇ। ਨਾਲ ਹੀ ਇੱਧਰ ਗੁਰਪ੍ਰੀਤ ਕੰਨਣਾ ਮੋਟਰਸਾਈਕਲ। ਹੈਲੋ, ਬੇਨਤੀ ਕਰਦੇ ਆ ਦੋਨੇ ਟੀਮਾਂ 62 ਕਿਲੋ ਦੀਆਂ, ਜਾਂ ਉਹਨਾਂ ਦਾ ਇੱਕ ਇੱਕ ਖਿਡਾਰੀ ਸਾਡੇ ਕੋਲ ਆ ਜਾਏ। ਦੋਨਾਂ ਟੀਮਾਂ ਦਾ ਇੱਕ ਇੱਕ ਖਿਡਾਰੀ 62 ਕਿਲੋ ਭਿੰਡਰ ਭਿੰਡਰਾਂ ਦੀ ਟੀਮ ਆਪਣਾ ਮਾਨ ਸਨਮਾਨ ਲਵੇ। ਭਿੰਡਰਾਂ ਦੀ ਟੀਮ ਆਪਣਾ ਮਾਨ ਸਨਮਾਨ ਲਵੇ। ਨਾਲ ਹੀ ਸਾਫੂ ਵਾਲੇ ਦੀ ਟੀਮ ਵੀ ਆਵੇ। ਸਾਫੂ ਵਾਲਾ ਆ ਦੂਸਰਾ ਨਾਮ ਸਾਫੂ ਵਾਲੇ ਦੀ ਟੀਮ ਨੂੰ ਦਿੱਤਾ ਜਾ ਰਿਹਾ। ਹੁਣ ਮੈਂ ਬੇਨਤੀ ਕਰਾਂਗਾ ਭਿੰਡਰ ਵਾਲਿਆਂ ਨੂੰ ਵੀ, ਫਸਟ 62 ਕਿਲੋ ਦੇ ਵਿੱਚ ਭਿੰਡਰ ਕਲਾਂ ਜਨੇਰ ਦੀ ਟੀਮ ਗਰਾਊਂਡ 'ਚ ਆਵੇ ਜਲਦੀ। ਜਨੇਰ ਨਾਲ ਹੀ ਜਿਹੜੇ ਭਿੰਡਰਾਂ ਦੀ ਟੀਮ ਨੂੰ ਆਦਰ ਸਤਿਕਾਰ ਬਖਸ਼ੇ ਜਾ ਰਹੇ। ਮੈਂ ਬੇਨਤੀ ਕਰਦਾ ਕਿ ਸਪੋਰਟਸ ਕਲੱਬ ਅਤੇ ਗ੍ਰਾਮ ਪੰਚਾਇਤ ਬੀਬੀ ਜੀ ਨੂੰ ਸਨਮਾਨਿਤ ਕਰਨਗੇ, ਯਾਦਗਾਰੀ ਚਿੰਨ ਦਿੱਤਾ ਜਾਊਗਾ। ਅਸੀਂ ਦੁਬਾਰਾ ਫਿਰ ਬੀਬੀ ਪਰਮਜੀਤ ਕੌਰ ਗੁਲਸ਼ਨ ਜੀ ਦਾ ਇੱਥੇ ਆਉਣ ਤੇ, ਨਾਲ ਹੀ ਸਰਦਾਰ ਬਲਜੀਤ ਸਿੰਘ ਜੀ ਕੰਗ ਉਹਨਾਂ ਨੂੰ ਵੀ ਸਨਮਾਨ ਚਿੰਨ ਦਿੱਤਾ ਜਾਵੇਗਾ। ਅਗਲੀਆਂ ਦੋਨੇ ਟੀਮਾਂ, ਅਮਰੀਕ ਟੀਮਾਂ ਬੁਲਾਓ ਤੇ ਜਨੇਰ ਦੀ ਟੀਮ ਧਰਮਕੋਟ ਦੀ ਟੀਮ ਆਈ ਹੈ। ਜਨੇਰ ਦੇ ਨਾਲ ਮੈਚ ਸ਼ੁਰੂ ਕਰਵਾ ਦਿਓ ਜੀ। ਪਹਿਲਾ ਮੈਚ ਜਨੇਰ ਵਰਸੀ ਧਰਮਕੋਟ ਇਹਨਾਂ ਟੀਮਾਂ ਦੇ ਵਿਚਕਾਰ ਖੇਡਿਆ ਜਾਣਾ ਹੈ। ਦੂਜਾ ਮੈਚ ਦੱਦਾ ਹੂਰ ਤੇ ਬਾਬਾ ਖੁਸ਼ਹਾਲ ਕਲੱਬ ਚੜਿਕ, ਰੱਜੀ ਵਾਲਾ ਤੇ ਜੋਗੇ ਵਾਲਾ, ਹਰ ਗੋਬਿੰਦ ਕਲੱਬ ਡਰੋਲੀ ਭਾਈ ਤੇ ਬੋੜੇ ਵਾਲਾ ਕਲੱਬ ਬਘੇਲਾ, ਪੜਾਣਾ ਤੇ ਮਾਨਦਾਸ ਕਲੱਬ ਰੌਲੀ, ਸੁਖਾਨੰਦ ਤੇ ਬੁੱਕਣ ਵਾਲਾ, ਭਾਗਪੁਰ ਗਗੜਾ ਤੇ ਤੁਲਸੀਦਾਸ ਕਲੱਬ ਕੌਲੇ ਵਾਲਾ।
ਨਾਲ ਦੀ ਰੈਫਰੀਆਂ ਨੂੰ ਬੇਨਤੀ ਰੈਫਰੀ ਗਰਾਊਂਡ 'ਚ ਆ ਜਾਣ, ਰੈਫਰੀ ਵੀਰਾਂ ਨੂੰ ਬੇਨਤੀ ਹੈ ਵੀ ਉਹ ਗਰਾਊਂਡ 'ਚ ਆਉਣ। ਆਪਾਂ ਬੇਨਤੀ ਕਰਦੇ ਹਾਂ ਵੀ ਦੰਦਾ ਹੂਰ ਤੇ ਖੁਸ਼ਹਾਲ ਕਲੱਬ ਚੜੈਕ ਅਗਲੇ ਮੈਚਾਂ ਲਈ ਇਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਖੁਸ਼ਹਾਲ ਕਲੱਬ ਚੜੈਕ ਤੇ ਦੰਦਾ ਹੂਰ, ਰੱਜੀ ਵਾਲਾ ਤੇ ਜੋਗੇ ਵਾਲਾ, ਹਰ ਗੋਬਿੰਦ ਕਲੱਬ ਡੋਲੀ ਭਾਈ ਤੇ ਬੋਰੇ ਵਾਲਾ ਕਲੱਬ ਬਘੇਲਾ, ਪੜਾਣਾ ਤੇ ਮਾਨਦਾਸ ਰੌਲੀ, ਸੁਖਾ ਨਾਮ ਤੇ ਬੁੱਕਣ ਵਾਲਾ, ਭਾਗਪੁਰ ਗਗੜਾ ਤੇ ਤੁਲਸੀਦਾਸ ਕਲੱਬ ਡੋਲੇ ਵਾਲਾ, ਪਹਿਲਾ ਮੈਚ ਆਪਾਂ ਬੋਲਿਆ ਸੀ ਵੀ ਜਿਹੜਾ ਪਹਿਲਾਂ ਆ ਗਿਆ ਉਹਦੀ ਪਹਿਲੀ ਰੇਡ ਆ, ਪਹਿਲਾ ਮੈਚ ਸਿਰਫ, ਬਾਕੀ ਮੈਚਾਂ ਦੀ ਟਾਸ ਹੋਣੀ ਹੈ। ਨਾਲ ਹੀ ਅਗਲੇ ਮੈਚਾਂ ਲਈ ਬੇਨਤੀ ਹੈ ਦੱਦਾ ਹੂਰ ਤੇ ਖੁਸ਼ਹਾਲ ਕਲੱਬ ਚੜੈਕ, ਦੱਦਾ ਹੂਰ ਤੇ ਖੁਸ਼ਹਾਲ ਕਲੱਬ ਚੜੈਕ ਇਹ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਣ। ਦੱਦਾ ਹੂਰ ਵਰਸਿਜ ਖੁਸ਼ਹਾਲ ਕਲੱਬ ਚੜੈਕ ਦੋਨੇ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਣ। ਰੱਜੀ ਵਾਲਾ ਤੇ ਜੋਗੇ ਵਾਲਾ, ਰੱਜੀ ਵਾਲਾ ਤੇ ਜੋਗੇ ਵਾਲਾ, ਹਰ ਗੋਬਿੰਦ ਸਿੰਘ ਕਲੱਬ ਡਰੋਲੀ ਭਾਈ ਤੇ ਬੋਰੇ ਵਾਲਾ ਕਲੱਬ ਬਘੇਲਾ, ਪੜਾਣਾ ਤੇ ਇਮਾਨਦਾਸ ਕਲੱਬ ਰੌਲੀ, ਸੁਖਾ ਨਾਮ ਤੇ ਬੁੱਕਣ ਵਾਲਾ, ਭਾਗਪੁਰ ਗਗੜਾ ਤੇ ਬਾਬਾ ਤੁਲਸੀਦਾਸ ਕਲੱਬ ਡੋਲੇ ਵਾਲਾ, ਦੱਦਾ ਹੂਰ ਤੇ ਚੜੈਕ ਦੀਆਂ ਟੀਮਾਂ ਨੂੰ ਬੇਨਤੀ ਹੈ ਅਗਲੇ ਮੈਚ ਲਈ। ਸਾਢੇ ਦਸ ਸਾਢੇ ਬਾਰਾਂ ਤੇਰਾਂ ਦਾ ਮੈਚ ਖੇਡਿਆ ਜਾਵੇਗਾ, ਸਾਢੇ ਬਾਰਾਂ ਤੇ ਤੇਰਾਂ ਦਾ ਮੈਚ ਖੇਡਿਆ ਜਾਵੇਗਾ। ਟੀਮਾਂ ਧਿਆਨ ਦੇ ਆਪਾਂ ਦੱਦਾ ਹੂਰ ਦੀ ਟੀਮ ਨੂੰ ਬੇਨਤੀ ਕਰਦੇ, ਦੱਦਾ ਹੂਰ ਤੇ ਚੜੈਕ ਅਗਲੇ ਮੈਚਾਂ ਲਈ ਟੀਮਾਂ ਗਰਾਊਂਡ ਦੇ ਵਿੱਚ ਜਲਦੀ ਆ ਜਾਣ। ਦੱਦਾ ਹੂਰ ਤੇ ਚੜੈਕ ਦੀਆਂ ਟੀਮਾਂ ਨੂੰ ਬੇਨਤੀ ਕਰਾਂਗੇ। ਦੱਦਾ ਹੂਰ ਤੇ ਚੜੈਕ, ਰੱਜੀ ਵਾਲਾ ਤੇ ਜੋਗੇ ਵਾਲਾ, ਆਪਾਂ ਬੇਨਤੀ ਕਰਦੇ ਹਾਂ ਵੀ ਰੱਜੀ ਵਾਲਾ ਤੇ ਜੋਗੇ ਵਾਲਾ ਟੀਮਾਂ ਗਰਾਊਂਡ 'ਚ ਆ ਜਾਣ। ਰੱਜੀ ਵਾਲਾ ਤੇ ਜੋਗੇ ਵਾਲਾ, ਡਰੋਲੀ ਭਾਈ ਤੇ ਬੋਰੇ ਵਾਲਾ ਕਲੱਬ ਬਘੇਲਾ, ਡਰੋਲੀ ਭਾਈ ਤੇ ਬੋਰੇ ਵਾਲਾ ਕਲੱਬ ਬਘੇਲਾ, ਪੜਾਣਾ ਤੇ ਮਾਨਦਾਸ ਰੌਲੀ, ਸੁਖਾ ਨਾਮ ਤੇ ਬੁੱਕਣ ਵਾਲਾ, ਭਾਗਪੁਰ ਗਗੜਾ ਤੇ ਤੁਲਸੀਦਾਸ ਕਲੱਬ ਡੋਲੇ ਵਾਲਾ,
ਆਪਾਂ ਟੀਮਾਂ ਨੂੰ ਬੇਨਤੀ ਕਰਦੇ ਰੱਜੀ ਵਾਲਾ ਤੇ ਜੋਗੇ ਵਾਲਾ ਇਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ ਰੱਜੀ ਵਾਲਾ ਤੇ ਜੋਗੇ ਵਾਲਾ ਆਪਾਂ ਰੱਜੀ ਵਾਲਾ ਤੇ ਜੋਗੇ ਵਾਲਾ ਟੀਮਾਂ ਗਰਾਊਂਡ ਚ ਆ ਜਾਣ ਰੱਜੀ ਵਾਲਾ ਤੇ ਜੋਗੇ ਵਾਲਾ ਹਰਗੋਬਿੰਦ ਕਲੱਬ ਡਰੋਲੀ ਭਾਈ ਤੇ ਬੋੜੇ ਵਾਲਾ ਕਲੱਬ ਬਘੇਲਾ ਪੜਾਣਾ ਤੇ ਮਾਨਦਾਸ ਰੌਲੀ ਸੁਖਾਨੰਦ ਤੇ ਬੁੱਕਣ ਵਾਲਾ ਭਾਗਪੁਰ ਗਗੜਾ ਤੇ ਤੁਲਸੀਦਾਸ ਕਲੱਬ ਡੋਲੇ ਵਾਲਾ ਓਪਨ ਦੀਆਂ ਟੀਮਾਂ ਜੇਕਰ ਹੋਰ ਵੀ ਪੁੱਜੀਆਂ ਨੇ ਤੇ ਅਸੀਂ ਉਹਨਾਂ ਦੀਆਂ ਟਾਈਆਂ ਕੱਟਣ ਲੱਗੇ ਇੱਕ ਅੱਧੇ ਮਿੰਟ ਦੇ ਵਿੱਚ ਟੀਮਾਂ ਐਂਟਰ ਹੋ ਸਕਦੀਆਂ ਓਪਨ ਦੀਆਂ ਟੀਮਾਂ ਨੂੰ ਬੇਨਤੀ ਕਰਦੇ ਹਾਂ ਰੱਜੀ ਵਾਲਾ ਤੇ ਜੋਗੇ ਵਾਲਾ ਰੱਜੀ ਵਾਲਾ ਤੇ ਜੋਗੇ ਵਾਲਾ ਡਰੋਲੀ ਭਾਈ ਤੇ ਬੋੜੇ ਵਾਲਾ ਕਲੱਬ ਬਘੇਲਾ ਪੜਾਣਾ ਤੇ ਮਾਨਦਾਸ ਰੌਲੀ ਸੁਖਾਨੰਦ ਤੇ ਬੁੱਕਣ ਵਾਲਾ ਭਾਗਪੁਰ ਗਗੜਾ ਤੇ ਤੁਲਸੀਦਾਸ ਕਲੱਬ ਦੋਨੇ ਵਾਲਾ ਦੱਦਾ ਹੂਰ ਤੇ ਚੜੈਕ ਵੀ ਟੀਮਾਂ ਗਰਾਊਂਡ ਚ ਆ ਜਾਣ ਰੱਜੀ ਵਾਲਾ ਤੇ ਜੋਗੇ ਵਾਲਾ ਰੱਜੀ ਵਾਲਾ ਤੇ ਜੋਗੇ ਵਾਲਾ ਰੱਜੀ ਵਾਲਾ ਤੇ ਜੋਗੇ ਵਾਲਾ ਇਹ ਟੀਮਾਂ ਗਰਾਊਂਡ ਚ ਆ ਜਾਣ ਜਲਦੀ ਰੱਜੀ ਵਾਲਾ ਤੇ ਜੋਗੇ ਵਾਲਾ ਦੱਦਾ ਹੂਰ ਚੜੈਕ ਨਾਲ ਹੀ ਰੱਜੀ ਵਾਲਾ ਤੇ ਜੋਗੇ ਵਾਲਾ ਦੀ ਟੀਮ ਨੂੰ ਬੇਨਤੀ ਕਰਦੇ ਆ ਵੀ ਉਹ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਣ ਰੱਜੀ ਵਾਲਾ ਤੇ ਜੋਗੇ ਵਾਲਾ ਰੱਜੀ ਵਾਲਾ ਤੇ ਜੋਗੇ ਵਾਲਾ ਨੂੰ ਬੇਨਤੀ ਹੈ ਉਹ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਣ ਹਰਗੋਬਿੰਦ ਕਲੱਬ ਡਰੋਲੀ ਭਾਈ ਤੇ ਬੋੜੇ ਵਾਲਾ ਕਲੱਬ ਬਘੇਲਾ ਪੜਾਣਾ ਤੇ ਰੌਲੀ ਪੜਾਣਾ ਤੇ ਰੌਲੀ ਸੁਖਾਨੰਦ ਤੇ ਬੁੱਕਣ ਵਾਲਾ ਭਾਗਪੁਰ ਗਗੜਾ ਤੇ ਬਾਬਾ ਤੁਲਸੀਦਾਸ ਕਲੱਬ ਟੋਨੇ ਵਾਲਾ ਇਹਨਾਂ ਟੀਮਾਂ ਨੂੰ ਬੇਨਤੀ ਕਰਦੇ ਆ ਵੀ ਇਹ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਣ ਰੱਜੀ ਵਾਲਾ ਤੇ ਜੋਗੇ ਵਾਲਾ ਦੱਦਾ ਹੂਰ ਤੇ ਚੜੈਕ ਭਾਗਪੁਰ ਗਗੜਾ ਤੇ ਤੁਲਸੀਦਾਸ ਕਲੱਬ ਟੋਨੇ ਵਾਲਾ ਇਹਨਾਂ ਟੀਮਾਂ ਨੂੰ ਬੇਨਤੀ ਹੈ ਵੀ ਇਹ ਟੀਮਾਂ ਜਲਦੀ ਨਾਲ ਹੀ ਜਿਹੜੇ ਖੂਸਾ ਰਣਧੀਰ ਵਾਲੇ ਸਾਡੇ ਸਪੋਰਟਸ ਕਲੱਬ ਦੇ ਵੀਰ ਹੈ ਸਾਡੇ ਪ੍ਰਧਾਨ ਸਾਹਿਬ ਸਰਦਾਰ ਰਣਜੀਤ ਸਿੰਘ ਜੀ ਕਲੇਰ ਸਾਹਿਬ ਕਹਿੰਦੇ ਵੀ ਜਿਹੜੀਆਂ ਕੁਰਸੀਆਂ ਲੱਗੀਆਂ ਨੇ ਆ ਕੇ ਉਹਨਾਂ ਉੱਪਰ ਬੈਠਣ ਦੀ ਜਿਹੜੀ ਕਿਰਪਾਲਤਾ ਕਰੋ ਬਾਈ ਕਰਨਪਾਲ ਹੋਣੀ ਜਿਹੜੇ ਸਾਹਮਣੇ ਖੜੇ ਆ ਬਾਈ ਜੱਗੇ ਹੋਣੀ ਸਾਡੇ ਸਤਪਾਲ ਹੋਣੀ ਸਰਪੰਚ ਸਾਹਿਬ ਹੋਣੀ ਸਾਰਿਆਂ ਦਾ ਹੀ ਜਿਹੜਾ ਧੰਨਵਾਦ ਕਰਦੇ ਇੱਥੇ ਪੁੱਜਣ ਤੇ ਔਰ ਵਧੀਆ ਕੁਰਸੀਆਂ ਲੱਗੀਆਂ ਵਧੀਆ ਪ੍ਰਬੰਧ ਕੀਤੇ ਆ ਸਾਡੇ ਵੀਰਾਂ ਨੇ ਬੈਠਣ ਦੇ ਲਈ ਆਪ ਸਭ ਦੇ ਆਪਾਂ ਬੇਨਤੀ ਕਰਦੇ ਜਿੰਨੀਆਂ ਵੀ ਸਨਮਾਨਯੋਗ ਸ਼ਖਸੀਅਤਾਂ ਨੇ ਉਹ ਆ ਕੇ ਬੈਠਣ ਦੀ ਕਿਰਪਾਲਤਾ ਕਰਨ ਔਰ ਹੋਰ ਵੀ ਜਿੰਨੇ ਸਾਡੇ ਇਲਾਕੇ ਦੇ ਪਿੰਡਾਂ ਤੋਂ ਪੰਜ ਸਰਪੰਚ ਨੰਬਰਦਾਰ ਜੈਲਦਾਰ ਔਰ ਪੇਂਡੂ ਕਲੱਬਾਂ ਦੇ ਪ੍ਰਧਾਨ ਪੁੱਜੇ ਹੋਏ ਆ ਅਸੀਂ ਉਹਨਾਂ ਨੂੰ ਇੱਥੇ ਆਉਣ ਤੇ ਜੀਆਏ ਆਖਦੇ ਹਾਂ ਰੱਜੀ ਵਾਲਾ ਤੇ ਜੋਗੇ ਵਾਲਾ ਟੀਮਾਂ ਗਰਾਊਂਡ 'ਚ ਆ ਜਾਣ ਰੱਜੀ ਵਾਲਾ ਤੇ ਜੋਗੇ ਵਾਲਾ ਨਾਲ ਹੀ ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਕਹਿੰਦੇ ਵੀ ਬਲਜੀਤ ਸਾਡਾ ਵੀਰ ਹੈ ਬਲਜੀਤ ਦੀਤਾ ਖੋਸਾ ਰਣਧੀਰ ਵਾਲਾ ਕਹਿੰਦੇ ਉਹਦੇ ਵੀ ਜਿਹੜੀ ਜਿੱਤ ਹਾਰ ਆ ਉਹ ਪਰਮਾਤਮਾ ਦੇ ਵੱਸ ਹੈ ਔਰ ਆਪਣਾ ਨਗਰ ਆਪਣੇ ਨਗਰਾਂ ਦੇ ਦੋਨੇ ਨਗਰਾਂ ਦੇ ਚਾਰੇ ਨਗਰਾਂ ਦੇ ਖੋਸਾ ਜਲਾਲ ਖੋਸਾ ਪਾਂਡੋ ਖੋਸਾ ਰਣਧੀਰ ਖੋਸਾ ਸਾਰੇ ਜਿਹੜੇ ਅਸੀਂ ਉਮੀਦ ਕਰਦੇ ਵੀ ਸਾਰੇ ਪਲੇਅਰ ਖੇਡਣਗੇ ਕਿਉਂਕਿ ਜਿੱਤ ਹਾਰ ਉਹ ਪਰਮਾਤਮਾ ਦੇ ਵੱਸ ਹੈ ਔਰ ਆਪਾਂ ਬੇਨਤੀ ਕਰਾਂਗੇ ਸਾਡਾ ਬਲਜੀਤ ਦੀਤਾ ਵੀ ਅੰਤਰਰਾਸ਼ਟਰੀ ਕਬੱਡੀ ਪਲੇਅਰ ਅਸੀਂ ਜੀਆ ਵੀ ਆਖਦੇ ਹੈ ਔਰ ਬੇਨਤੀ ਵੀ ਕਰਦੇ ਵੀ ਕਬੱਡੀ ਜਿਹੜੀ ਟੀਮ ਹੈ ਉਹ ਵੀ ਜ਼ਰੂਰ ਗਰਾਊਂਡ ਦੇ ਵਿੱਚ ਲੈ ਕੇ ਆਵੇਗਾ ਇਹ ਬੇਨਤੀ ਕਰਾਂਗੇ ਸਾਡਾ ਬਲਜੀਤ ਦੀਤਾ ਅੰਤਰਰਾਸ਼ਟਰੀ ਕਬੱਡੀ ਪਲੇਅਰ ਵੀ ਆਪਾਂ ਬੇਨਤੀ ਕਰਾਂਗੇ ਆਪਣੀ ਟੀਮ ਲੈ ਕੇ ਜ਼ਰੂਰ ਗਰਾਊਂਡ ਦੇ ਵਿੱਚ ਆਵੇਗਾ ਲਓ ਦੇਖਦੇ ਵੀ ਹੁਣ ਨਾਈਵਾ ਇਸ ਵੇਲੇ ਜਨੇਰ ਦੇ ਵਿਹੜੇ ਕਬੱਡੀ ਪਾਉਂਦਾ ਹੋਇਆ ਧਰਮਕੋਟ ਦੀ ਤਰਫੋਂ 16 ਤੇ 17 ਤਰੀਕ ਧਰਮਕੋਟ ਦੇ ਕਬੱਡੀ ਕੱਪ ਦੀਆਂ ਡੇਟਾਂ 16 ਤੇ 17 ਤਰੀਕ ਇਹ ਧਰਮਕੋਟ ਦੇ ਕਬੱਡੀ ਕੱਪ ਦੀਆਂ ਡੇਟਾਂ
जोगिया की टीम ग्राउंड च आ गई है। रज्जीवाला बेनती करते हैं रज्जीवाला की टीम ग्राउंड च आ जाए, जोगेवाला की टीम ग्राउंड च आ गई है। रज्जीवाला की टीम चंद वाजा दे, रज्जीवाला की टीम जल्दी ग्राउंड के आ जाए। रज्जीवाला आप बेनती करते दुनिया का महान खिलाड़ी बगीचा इंदगढ़ पिंड का साडा वीर विशेष तौर पर पहुंचा हुआ है। मैं एक गल दर्शकों को दसनी चाहूंगा भी जो पहली बार मालवे के बुलट मोटरसाइकिल मिलने लगे तो यह मालवे का पहला खिलाड़ी है जिन्हें बुलट मोटरसाइकिल मिलया। जिहड़े साल कहते भी हरजीर तुर गया बाजे खंड के कबड्डी कप से उसकी याद के पहला कबड्डी कप होया इंदगढ़ के बगीचे को पहली बार बुलट मोटरसाइकिल मिलया। बगीचा एक बार हाथ खड़ा कर फते साझी करिए नौजवान बोले सो निहाल। दर्शकों को बेनती करी जोरदार ताड़ी मारी इस अंतरराष्ट्रीय प्लेयर के लिए, जोरदार ताड़ी मारो इस प्लेयर के लिए। बेनती है दर्शकों के चरणों के रज्जीवाला की टीम जी जल्दी ग्राउंड के आ जाए। रज्जीवाला की टीम को बेनती करते हैं नाल नैला बग्याल कहते भी दुनिया का सिरे का जासी है, लोग वढ खाण आखते हैं। और एक महीने के चार मोटरसाइकिल जितने वाला गगन जोगेवाली है वह भी साडा वीर विशेष तौर पर पहुंचा हुआ है, कीपे वर्गे पहुंचा हुआ है। और इस कबड्डी टीम के जिहड़े करता धरता सरदार कुलवंत सिंह जोगेवाला उन्होंने भी बेनती करांगा भी वह भी अपनी टीम के नाल जरूर ग्राउंड के आउण। सरदार कुलवंत सिंह जी कोच जोगेवाला टीम जो मेन कोच है, बेबे पंडाल होनी माण करते हैं, सैदोवाली बिंदर होनी, राजवीर राजू क्लब माण करती है, कुलवंत कोच जोगेवाला वह भी कृपा करके ग्राउंड के आउण। और बड़ा वधिया मैच जिहड़ा खेडिया जा रहा है इस वेले खेड मैदान के जनेर वर्सी धर्मकोट। रज्जीवाला की टीम को बेनती है भी वह टीम ग्राउंड च आवे। नाल ही दत्ता हूर ते चिड़कड़िया टीम को बेनती करते हैं वो टीम जल्दी ग्राउंड के आ जाए। दत्ता हूर ते चिड़क लो संजय जनेर पिंड वाला कहते भी कबड्डी पाता हुआ और बड़े वधिया पॉइंट का वाधा करता अपनी टीम के लिए। रज्जीवाला की टीम जल्दी ग्राउंड आ जाए। रज्जीवाला की टीम जल्दी ग्राउंड च आए। नाल ही जेडे साडे इंटरनेशनल प्लेयर पुजे हुए हैं उन्होंने मान सम्मान भी विशेष तौर पर किया जाना साडे स्पोर्ट्स क्लब वालों। प्रधान साहब कहते भी आपां पहला नहीं अनाउंस किया पर कहते होंगे जिहड़ा मौके से काम आवे वही हथियार होंगे। वधिया सोच है जिन्हें भी इंटरनेशनल प्लेयर है कई प्लेयर के मान सम्मान किए जाने साडे स्पोर्ट्स क्लब वालों आप धन्यवाद करते हैं। नाल ही रज्जीवाला की टीम ग्राउंड च आए। जनेर की टीम जित गई इस मैच चो, नोट कर लो जी जनेर जनेर की टीम जेतू है इस मैच के। रज्जीवाला की टीम ग्राउंड च आए। रज्जीवाला हर गोबिंद क्लब ट्रोली भाई बोरेवाला क्लब बघेला। रज्जीवाला की टीम नहीं आ रही, रज्जीवाला की टीम को दो मिनट का समा होगा। रज्जीवाला की टीम दो मिनट के ग्राउंड च आ जाए। रज्जीवाला की टीम नाली साढ़े जौल जेरी गुस्सा रणधीर ढल्ले के वाले आप भी धन्यवाद करते इतने पुजन से। रज्जीवाला की टीम नहीं आई, रज्जीवाला की टीम को बेनती है रज्जीवाला की टीम जल्दी ग्राउंड के आ जाए। रज्जीवाला की टीम को बेनती है ड्रोली भाई बघेला, ड्रोली भाई बघेला यह टीम ग्राउंड च आ जाए। ड्रोली भाई बघेला पढ़ाणा ते मानदास क्लब रौली सुखानंद ते बुकर वाला दद्दा हूर ते चड़क। रज्जीवाला की टीम ग्राउंड च नहीं आ रही, रज्जीवाला की टीम ग्राउंड च नहीं आ रही। दो मिनट उड़ीका के लिए टीम स्क्रैच करांगे रज्जीवाले की। रज्जीवाला की टीम जल्दी ग्राउंड च आवे। नाली ड्रोली भाई ते बघेला,
ਡਰੋਲੀ ਭਾਈ ਤੇ ਬਘੇਲਾ ਟੀਮਾਂ ਗਰਾਊਂਡ ਚ ਆ ਜਾਣ। ਡਰੋਲੀ ਭਾਈ ਤੇ ਬਘੇਲਾ, ਪੜਾਣਾ ਤੇ ਰੌਲੀ, ਪੜਾਣਾ ਤੇ ਰੌਲੀ, ਸੁਖਾਨਾਮ ਤੇ ਬੋਕਰਵਾਲ, ਭਾਗਪੁਰ ਗਗੜਾ ਤੇ ਟੌਲੇ ਵਾਲਾ। ਓਪਨ ਨੂੰ, ਓਪਨ ਟੀਮਾਂ ਨੂੰ ਬੇਨਤੀ ਹੈ ਵੀ ਜੇ ਕੋਈ ਟੀਮ ਇੰਟਰ ਆਉਣ ਵੱਲੋਂ ਰਹਿੰਦੀ ਹੈ ਤਾਂ ਅਸੀਂ ਬਾਕੀ ਰਹਿੰਦੀਆਂ ਟੀਮਾਂ ਦੀਆਂ ਟਾਈਆਂ ਕੱਢਣ ਜਾ ਰਹੇ ਹਾਂ। ਸਟੇਜ ਤੇ ਐਂਟਰੀ ਫੀਸ ਜਮ੍ਹਾਂ ਕਰਵਾ ਕੇ ਆਪਣੀ ਟੀਮ ਦਰਜ ਕਰਵਾਵੇ। ਓਪਨ ਟੀਮਾਂ ਨੂੰ ਸਾਡੀ ਲਾਸਟ ਕਾਲ ਹੈ। ਸਾਡੇ ਸਰਕਾਰੀ ਸਰਦਾਰ ਸੁਖਪਾਲ ਸਿੰਘ ਜੀ ਤੂਰ ਆਸਟ੍ਰੇਲੀਆ, ਸਨਫ ਸਰਦਾਰ ਅੰਗਰੇਜ਼ ਸਿੰਘ ਜੀ ਤੂਰ ਐਫਡੀਓ ਪਾਵਰ ਗ੍ਰਿਡ, ਉਹਨਾਂ ਵੱਲੋਂ 2500 ਰੁਪਈਆ ਟੂਰਨਾਮੈਂਟ ਪ੍ਰਬੰਧ ਕਮੇਟੀ ਦੇ ਲਈ ਜਿਹੜੀ ਸਹਾਇਤਾ ਪੁੱਜੀ, ਆਪਾਂ ਧੰਨਵਾਦ ਕਰਦੇ ਹਾਂ। ਬਾਈ ਰੱਜੀਆਂ ਵਾਲੀ ਟੀਮ ਨੂੰ ਇੱਕ ਮਿੰਟ ਦਾ ਸਮਾਂ ਜੇ ਆਉਂਦੇ ਆ ਨਹੀਂ ਸਕ੍ਰੈਚ ਕਰਨ ਲੱਗੇ ਆ। ਡਰੋਲੀ ਭਾਈ ਤੇ ਬਘੇਲਾ ਆ ਜਾਓ ਅਗਲੇ ਮੈਚਾਂ ਲਈ। ਡਰੋਲੀ ਭਾਈ ਤੇ ਬਘੇਲਾ, ਡਰੋਲੀ ਭਾਈ ਤੇ ਬਘੇਲਾ, ਇਹ ਟੀਮਾਂ ਗਰਾਊਂਡ ਚ ਆ ਜਾਓ। ਹਰਗੋਬਿੰਦ ਡਰੋਲੀ ਭਾਈ ਤੇ ਬਘੇਲਾ, ਹਰਗੋਬਿੰਦ ਡਰੋਲੀ ਭਾਈ ਤੇ ਬੋਰੇਵਾਲਾ ਕਲੱਬ ਬਘੇਲਾ, ਇਹਨਾਂ ਟੀਮਾਂ ਨੂੰ ਬੇਨਤੀ ਕਰਦੇ ਟੀਮਾਂ ਗਰਾਊਂਡ ਚ ਆ ਜਾਣ ਜਲਦੀ। ਹਰਗੋਬਿੰਦ ਡਰੋਲੀ ਭਾਈ ਤੇ ਬੋਰੇਵਾਲਾ ਕਲੱਬ ਬਘੇਲਾ, ਪੜਾਣਾ ਤੇ ਮਾਨਦਾਸ ਰੌਲੀ, ਪੜਾਣਾ ਮਾਨਦਾਸ ਕਲੱਬ ਰੌਲੀ, ਸੁਖਾਨੰਦ ਤੇ ਬੋਕਰਵਾਲਾ, ਸੁਖਾਨੰਦ ਤੇ ਬੋਕਰਵਾਲਾ, ਇਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਸੁਖਾਨੰਦ ਤੇ ਬੋਕਰਵਾਲ ਦੀਆਂ ਟੀਮਾਂ ਨੂੰ ਬੇਨਤੀ ਕਰਦੇ ਹੈ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਣ। ਹਰਗੋਬਿੰਦ ਕਲੱਬ ਡਰੋਲੀ ਭਾਈ, ਹਰਗੋਬਿੰਦ ਕਲੱਬ ਡਰੋਲੀ ਭਾਈ, ਬੋਰੇਵਾਲਾ ਕਲੱਬ ਬਘੇਲਾ, ਰੱਜੀ ਵਾਲਾ ਨਹੀਂ ਆਉਂਦੀ ਤੇ ਅਸੀਂ ਜੋਗੇਵਾਲਾ ਨੂੰ ਜੇਤੂ ਕਰਾਰ ਦੇਣ ਲੱਗੇ ਹਾਂ। ਜੋਗੇਵਾਲਾ ਦੀ ਟੀਮ ਨੂੰ ਅਸੀਂ ਜੇਤੂ ਕਰਾਰ ਦੇਣ ਲੱਗੇ ਹਾਂ। ਇਹਦੇ ਵਿੱਚੋਂ ਜੋਗੇਵਾਲਾ ਜੇਤੂ ਲਿਖ ਲਓ ਜੀ, ਰੱਜੀ ਵਾਲਾ ਸਕਰੈਚ ਆ, ਜੋਗੇਵਾਲਾ ਦੀ ਟੀਮ ਜੇਤੂ ਲਿਖ ਲਓ, ਤੁਸੀਂ ਜੇਤੂ ਹੋ, ਜੋਗੇਵਾਲਾ ਜੇਤੂ ਲਿਖ ਲਓ ਜੀ। ਰੱਜੀ ਵਾਲੇ ਦੀ ਬੀ ਟੀਮ ਨਹੀਂ ਖੇਡਣ ਦਿੱਤੀ ਜਾਵੇਗੀ, ਰੱਜੀ ਵਾਲੇ ਦੀ ਬੀ ਟੀਮ ਨਹੀਂ ਖੇਡਣ ਦਿੱਤੀ ਜਾਵੇਗੀ। ਇਹ ਟੀਮ ਨੋਟ ਕਰ ਲਵੇ। ਆਪਾਂ ਬੇਨਤੀ ਕਰਦੇ ਹਾਂ ਵੀ ਹਰਗੋਬਿੰਦ ਕਲੱਬ ਡਰੋਲੀ ਭਾਈ ਤੇ ਬੋਰੇਵਾਲਾ ਕਲੱਬ ਬਘੇਲਾ, ਹਰਗੋਬਿੰਦ ਕਲੱਬ ਡਰੋਲੀ ਭਾਈ ਤੇ ਬੋਰੇਵਾਲਾ ਕਲੱਬ ਬਘੇਲਾ, ਇਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਪੜਾਣਾ ਤੇ ਮਾਨਦਾਸ ਰੌਲੀ, ਸੁਖਾਨੰਦ ਤੇ ਬੁੱਕਣਵਾਲਾ, ਭਾਗਪੁਰ ਗਗੜਾ ਤੇ ਬਾਬਾ ਤੁਲਸੀਦਾਸ ਕਲੱਬ ਟੌਲੇਵਾਲਾ, ਇਹਨਾਂ ਟੀਮਾਂ ਨੂੰ ਬੇਨਤੀ ਕਰਦੇ ਹਾਂ। ਹਰਗੋਬਿੰਦ ਕਲੱਬ ਡਰੋਲੀ ਭਾਈ ਤੇ ਬੋਰੇਵਾਲਾ ਕਲੱਬ ਬਘੇਲਾ, ਪੜਾਣਾ ਤੇ ਮਾਨਦਾਸ ਕਲੱਬ ਰੌਲੀ, ਸੁਖਾਨੰਦ ਤੇ ਬੁੱਕਣਵਾਲਾ, ਭਾਗਪੁਰ ਗਗੜਾ ਤੇ ਤੁਲਸੀਦਾਸ ਕਲੱਬ ਟੌਲੇਵਾਲਾ, ਦੱਦਾ ਹੂਰ ਤੇ ਚੜੈਕ, ਦੱਦਾ ਹੂਰ ਤੇ ਚੜੈਕ ਦੀ ਟੀਮ ਨੂੰ ਬੇਨਤੀ ਹੈ। ਮਾਨਦਾਸ ਰੌਲੀ ਤੇ ਪੜਾਣਾ, ਇਹ ਟੀਮਾਂ ਗਰਾਊਂਡ ਚ ਆ ਜਾਣ ਜਲਦੀ। ਨਾਲ ਹੀ ਬੇਨਤੀ ਕਰਦੇ ਹਾਂ ਹਰਗੋਬਿੰਦ ਕਲੱਬ ਡਰੋਲੀ ਭਾਈ, ਬੋਰੇਵਾਲਾ ਕਲੱਬ ਬਘੇਲਾ, ਜੇਕਰ ਦੋਨੇ ਟੀਮਾਂ ਨਹੀਂ ਆਉਂਦੀਆਂ ਦੋਨੇ ਟੀਮਾਂ ਅਸੀਂ ਸਕ੍ਰੈਚ ਕਰਾਂਗੇ। ਬੇਨਤੀ ਕਰਦੇ ਹਾਂ ਬਘੇਲਾ ਤੇ ਡਰੋਲੀ ਭਾਈ, ਹਰਗੋਬਿੰਦ ਕਲੱਬ ਡਰੋਲੀ ਭਾਈ, ਬਘੇਲਾ, ਪੜਾਣਾ ਤੇ ਮਾਨਦਾਸ ਕਲੱਬ ਰੌਲੀ, ਸੁਖਾਨੰਦ ਤੇ ਬੁੱਕਣਵਾਲਾ, ਭਾਗਪੁਰ ਗਗੜਾ ਤੇ ਬਾਬਾ ਤੁਲਸੀਦਾਸ ਕਲੱਬ ਟੌਲੇਵਾਲਾ, ਦੱਦਾ ਹੂਰ ਤੇ ਚੜੈਕ, ਇਹ ਟੀਮਾਂ ਗਰਾਊਂਡ ਚ ਆ ਜਾਣ। ਦੱਦਾ ਹੂਰ ਤੇ ਚੜੈਕ, ਹਰਗੋਬਿੰਦ ਕਲੱਬ ਡਰੋਲੀ ਭਾਈ ਦੀ ਟੀਮ ਆ ਗਈ ਹੈ, ਬੋਰੇਵਾਲਾ ਕਲੱਬ ਬਘੇਲਾ, ਉਹ ਟੀਮ ਜਲਦੀ ਗਰਾਊਂਡ ਦੇ ਵਿੱਚ ਆਵੇ। ਬੋਰੇਵਾਲਾ ਕਲੱਬ ਬਘੇਲਾ, ਬ
ਬੋਰੇ ਵਾਲਾ ਕਲੱਬ ਵਗੇਲਾ ਇਹ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਣ। ਬੋਰੇ ਵਾਲਾ ਕਲੱਬ ਵਗੇਲਾ ਦੱਦਾ ਹੂਰ ਤੇ ਚੜੈਕ ਡਰੋਲੀ ਆਈ ਹੋਈ ਹੈ। ਵਗੇਲੇ ਦੀ ਟੀਮ ਨੂੰ 2 ਮਿੰਟ ਦਾ ਸਮਾਂ ਹੈ, ਵਗੇਲੇ ਦੀ ਟੀਮ ਨੂੰ 2 ਮਿੰਟ ਦਾ ਸਮਾਂ। ਟੀਮ ਜਲਦੀ ਆਵੇ, ਵਗੇਲੇ ਦੀ ਟੀਮ ਆਪਾਂ ਬੇਨਤੀ ਕਰਦੇ ਹਾਂ ਵੀ ਵਗੇਲੇ ਦੀ ਟੀਮ 2 ਮਿੰਟ ਦੇ ਵਿੱਚ ਵਿੱਚ ਗਰਾਊਂਡ 'ਚ ਆ ਜਾਏ। ਵਗੇਲੇ ਦੀ ਟੀਮ ਬੋਰੇ ਵਾਲਾ ਕਲੱਬ ਵਗੇਲਾ ਇਹ ਟੀਮ ਜਲਦੀ ਗਰਾਊਂਡ ਦੇ ਵਿੱਚ ਆ ਜਾਵੇ। ਬੋਰੇ ਵਾਲਾ ਕਲੱਬ ਵਗੇਲਾ, ਬੋਰੇ ਵਾਲਾ ਕਲੱਬ ਵਗੇਲਾ ਪੜਾਣਾ ਤੇ ਮਾਨਦਾਸ ਕਲੱਬ ਰੌਲੀ ਸੁਖਾਨੰਦ ਤੇ ਬੁੱਕਣ ਵਾਲਾ ਭਾਗਪੁਰ ਗਗੜਾ ਤੇ ਬਾਬਾ ਤੁਲਸੀਦਾਸ ਕਲੱਬ ਡੋਲੇ ਵਾਲਾ ਜਿਨ੍ਹਾਂ ਟੀਮਾਂ ਦੇ ਨਾਂ ਅਨਾਊਂਸ ਕੀਤੇ ਆ। ਵਗੇਲੇ ਦੀ ਟੀਮ ਨੂੰ ਅਸੀਂ ਵਾਰ ਵਾਰ ਬੇਨਤੀ, ਆ ਗਏ ਹੋ ਬਾਕੀ ਕਿੱਥੇ ਹੈ। ਵਗੇਲੇ ਦੀ ਟੀਮ ਆ ਗਈ ਹੈ, ਡਰੋਲੀ ਭਾਈ ਆ ਗਈ, ਇਹਨਾਂ ਦਾ ਮੈਚ ਸ਼ੁਰੂ ਕਰਵਾ ਦਿਓ ਯਾਰ। ਡਗਰੂ ਵਾਲਾ ਜੱਸਾ ਚੰਗੀ ਗੱਲ ਨਹੀਂ ਹੈਗੀ, ਆਪਾਂ ਬੇਨਤੀ ਕਰਦੇ ਹਾਂ ਵੀ ਵਗੇਲਾ ਤੇ ਡਰੋਲੀ ਭਾਈ ਇਹਨਾਂ ਦਾ ਮੈਚ ਸ਼ੁਰੂ ਕਰਵਾ ਦਿਓ ਕਿਰਪਾ ਕਰਕੇ। ਸਰਦਾਰ ਸੁਖਪਾਲ ਸਿੰਘ ਜੀ ਤੂਰ ਆਸਟ੍ਰੇਲੀਆ, ਸਨ ਆਫ ਸਰਦਾਰ ਅੰਗਰੇਜ ਸਿੰਘ ਜੀ ਤੂਰ ਐਸ ਡੀ ਓ ਸਾਹਿਬ, ਉਹਨਾਂ ਵੱਲੋਂ 2500 ਰੁਪਈਆ ਜਿਹੜਾ ਟੂਰਨਾਮੈਂਟ ਪ੍ਰਬੰਧਕ ਕਮੇਟੀ ਦੇ ਲਈ ਭੇਜਿਆ ਗਿਆ ਹੈ। ਆਪਾਂ ਧੰਨਵਾਦ ਕਰਦੇ ਹਾਂ ਸਾਡਾ ਵੀਰ ਸੁਖਪਾਲ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਪੱਕੇ ਤੌਰ ਤੇ, ਉਹਨਾਂ ਦੇ ਫਾਦਰ ਸਾਹਿਬ ਸਰਦਾਰ ਅੰਗਰੇਜ ਸਿੰਘ ਜੀ ਟੂਰ ਜੋ ਗਿਆਨੀ ਹਰਜਿੰਦਰ ਸਿੰਘ ਜੀ ਦੇ ਭਾਈ ਸਾਹਿਬ ਹੈ। ਡਰੋਲੀ ਤੇ ਵਗੇਲਾ ਇਹਨਾਂ ਦਾ ਮੈਚ ਸ਼ੁਰੂ ਕਰਵਾ ਦਿਓ ਜੀ। ਡਰੋਲੀ ਤੇ ਵਗੇਲਾ ਨਾਲ ਹੀ ਦੱਤਾ ਹੂਰ ਵਰਸਿਜ ਬਾਬਾ ਖੁਸ਼ਹਾਲ ਕਲੱਬ ਚੜੈਕ, ਚੜੈਕ ਆ ਗਈ ਹੱਥ ਖੜਾ ਕਰੇ। ਦੱਤਾ ਹੂਰ ਦੀ ਟੀਮ ਆ ਜਾਵੇ, ਦੱਤਾ ਹੂਰ ਦੀ ਟੀਮ ਨੂੰ ਬੇਨਤੀ ਹੈ ਵੀ ਸਟੇਜ ਤੇ ਐਂਟਰੀ ਫੀਸ ਜਮ੍ਹਾਂ ਕਰਵਾਵੇ। ਚਗਾਵੇ ਦੀ ਟੀਮ ਨੂੰ ਬੇਨਤੀ ਹੈ, ਦੱਤਾ ਹੂਰ ਦੀ ਟੀਮ ਜੇਕਰ ਆਈਏ ਹੱਥ ਖੜਾ ਕਰੇ। ਦੱਤਾ ਹੂਰ ਦੀ ਟੀਮ ਨੂੰ ਬੇਨਤੀ ਕਰਦੇ ਹੈ। ਚੜੈਕ ਦੀ ਟੀਮ ਗਰਾਊਂਡ ਦੇ ਵਿੱਚ ਆ ਗਈ ਹੈ, ਡਰੋਲੀ ਦੀ ਟੀਮ, ਡਰੋਲੀ ਨਹੀਂ ਆ ਰਹੀ ਹੱਥ ਖੜਾ ਕਰੇ। ਡਰੋਲੀ ਆਈ ਹੈ ਜਾਂ ਨਹੀਂ, ਡਰੋਲੀ, ਡਰੋਲੀ ਨੇ ਵੀ ਨਹੀਂ ਆਉਣਾ ਤੁਸੀਂ। ਵਗੇਲੇ ਦੀ ਟੀਮ ਜਿਹੜੀ ਉਹ ਜੇਤੂ ਲਿਖ ਲਓ, ਡਰੋਲੀ ਦੀ ਟੀਮ ਨਹੀਂ ਆ ਰਹੀ ਕਿਉਂਕਿ ਟੀਮ ਲਿਖਾ ਕੇ ਗਏ ਆ। ਸਾਡੇ ਵੀਰ ਕਹਿੰਦੇ ਵੀ ਡਰੋਲੀ ਦੀ ਟੀਮ ਜੇਕਰ ਲਿਖਾ ਕੇ ਗਈ ਮੈਚ ਖੇਡਣ ਆਵੇ। ਡਰੋਲੀ ਦੀ ਟੀਮ ਨੂੰ ਬੇਨਤੀ ਕਰਦੇ ਆ, ਚੜੈਕ ਦੀ ਟੀਮ ਆਈ ਹੈ, ਦੱਦਾ ਹੂਰ ਦੀ ਟੀਮ ਆਵੇ। ਦੱਦਾ ਹੂਰ ਆ ਗਈ ਹੈ, ਚੜੈਕ ਆਈ ਹੈ, ਦੱਦਾ ਹੂਰ ਦੀ ਟੀਮ ਗਰਾਊਂਡ 'ਚ ਆਵੇ। ਦੱਦਾ ਹੂਰ, ਦੱਦਾ ਹੂਰ ਦੀ ਟੀਮ ਨੂੰ ਬੇਨਤੀ ਕਰਦੇ ਹੈ ਵੀ ਉਹ ਟੀਮ ਜਲਦੀ ਆਵੇ। ਦੱਦਾ ਹੂਰ
ਆਪਾਂ ਬੇਨਤੀ ਕਰਦੇ ਹਾਂ ਵੀ ਜਿਹੜੀ ਦੱਦਾ ਹੂਪ ਦੀ ਟੀਮ ਗਰਾਊਂਡ ਚ ਆ ਜਾਵੇ। ਦੱਦਾ ਹੂਪ ਦੀ ਟੀਮ ਪੜਾਣੇ ਦੀ ਟੀਮ ਆ ਗਈ ਹੈ, ਮਾਨਦਾਸ ਰੌਲੀ ਦੀ ਟੀਮ ਆਈ ਹੋਈ ਹੈ। ਆਪਾਂ ਬੇਨਤੀ ਕਰਦੇ ਹਾਂ ਵੀ ਕਿਰਪਾ ਕਰਕੇ ਪੜਾਣਾ ਤੇ ਰੌਲੀ ਜੇਕਰ ਇਹ ਟੀਮ ਆ ਜਾਏ ਤਾਂ ਮੈਚ ਕਰਵਾ ਦਿਓ ਜੀ। ਹੈਲੋ ਉਹ ਚਗਾਵੇ ਵਾਲੇ ਬਾਈ ਜੀ, ਆਪਦੀ ਐਂਟਰੀ ਫੀਸ ਦੇ ਦਿਓ। ਆਪਾਂ ਬੇਨਤੀ ਕਰਦੇ ਵੀ ਦੱਦਾ ਹੂਰ ਦੀ ਟੀਮ ਜਲਦੀ ਆ ਜਾਵੇ ਗਰਾਊਂਡ 'ਚ। ਦੱਦਾ ਹੂਰ ਦੀ ਟੀਮ ਨੂੰ ਬੇਨਤੀ ਕਰਦੇ ਹਾਂ, ਪੜਾਣੇ ਦੀ ਟੀਮ ਆ ਗਈ ਹੈ, ਪੜਾਣੇ ਦੀ ਟੀਮ ਮੈਚ ਵਧੀਆ ਖੇਡਿਆ ਜਾਣਾ। ਰੈਫਰੀ ਜਿਹੜੇ ਸਾਈਡਾਂ ਤੇ ਵੀ ਲਾ ਦਿਓ ਇਸ ਮੈਚ ਦੇ ਵਿੱਚ, ਤੁਸੀਂ ਜਿਹੜਾ ਭਾਰਾ ਮੈਚ ਉਹ 'ਚ ਲਾ ਲਿਆ। ਸੇਬੀ ਸੇਬੀ ਹੁਣੀ ਗਰਾਊਂਡ ਦੇ ਵਿੱਚ ਆ ਜਾਣ, ਸੇਬੀ ਹੁਣੀ ਜੱਗਾ ਤੇ ਸੇਬੀ ਸਾਡੇ ਵੀਰ ਗਰਾਊਂਡ ਦੇ ਵਿੱਚ ਆ ਜਾਣ। ਆਪਾਂ ਬੇਨਤੀ ਕਰਦੇ ਹਾਂ ਵੀ ਦੱਦਾ ਹੂਰ ਦੀ ਟੀਮ ਆਈ ਹੈ ਤੇ ਮੈਚ ਸ਼ੁਰੂ ਕਰਵਾ ਦਿਓ ਜੀ। ਦੱਦਾ ਹੂਰ ਟੀਮ ਆਈ ਹੈ ਤੇ ਮੈਚ ਸ਼ੁਰੂ ਕਰਵਾ ਦਿਓ ਜੀ। ਚਿਣਕ ਦੀ ਟੀਮ ਪਹੁੰਚੀ ਹੋਈ ਹੈ, ਦੱਦਾ ਹੂਰ ਨਹੀਂ ਆਈ, ਦੱਦਾ ਹੂਰ ਆਈ ਹੈ, ਮੈਚ ਸ਼ੁਰੂ ਕਰਵਾਓ ਫਿਰ ਇਹਨਾਂ ਦਾ। ਦੱਦਾ ਹੂਰ ਇਹਨਾਂ ਦਾ ਮੈਚ ਸ਼ੁਰੂ ਕਰਵਾ ਦਿਓ ਜੀ। ਦੱਦਾ ਹੂਰ ਦਾ ਸਾਢੇ ਪੰਦਰਾਂ ਸੋਲਾਂ ਦਾ ਮੈਚ ਖੇਡਿਆ ਜਾਣਾ ਹੈ, ਸਾਢੇ ਪੰਦਰਾਂ ਸੋਲਾਂ ਮੈਚ ਸ਼ੁਰੂ ਕਰਵਾ ਦਿਓ ਜੀ। ਰੌਲੀ ਵੀ ਆਈ ਹੋਈ ਹੈ, ਪੜਾਣਾ ਵੀ ਪੁੱਜੀ ਹੋਈ ਹੈ, ਮੈਚ ਵਧੀਆ ਖੇਡਿਆ ਜਾਣਾ ਹੈ। ਰੈਫਰੀ ਵੀਰਾਂ ਨੂੰ ਬੇਨਤੀ ਹੈ ਕਲੱਬ ਵੱਲੋਂ ਤੁਹਾਨੂੰ ਇਹ ਖੁੱਲੀ ਛੁੱਟੀ ਹੈ, ਬਸ ਰੌਲਾ ਨਹੀਂ ਪੈਣਾ ਚਾਹੀਦਾ। ਜਿਹੜੇ ਮੈਚ ਤੇ ਲੱਗਦਾ ਵੀ ਲੈਨਮੈਨ ਲਾਉਣੇ, ਤੁਸੀਂ ਆਪ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ। ਜਿਹੜੇ ਵਾਧੂ ਪਲੇਅਰ ਆ ਕਿਰਪਾ ਕਰਕੇ ਉਹ ਥੋੜ੍ਹਾ ਜਿਹਾ ਸਾਈਡ ਤੇ ਹੋ ਜਾਣ, ਜਿਹੜੇ ਵਾਧੂ ਪਲੇਅਰ ਹੈ ਉਹ ਸਾਈਡ ਤੇ ਹੋ ਜਾਣ, ਜਿਹੜੇ ਵਾਧੂ ਪਲੇਅਰ ਹੈ ਜਿਹਨਾਂ ਦਾ ਅਗਲਾ ਮੈਚ ਹੈ ਉਹ ਥੋੜ੍ਹਾ ਜਿਹਾ ਸਾਈਡ ਤੇ ਹੋ ਜਾਣ, ਇਹ ਆਪਾਂ ਬੇਨਤੀ ਕਰਦੇ ਹਾਂ। ਮੈਚ ਸ਼ੁਰੂ ਕਰਵਾ ਦਿਓ ਜੀ। ਦੱਦਾ ਹੂਰ ਤੇ ਚਣੈਕ ਬਘੇਲਾ ਜੇਤੂ ਲਿਖ ਲਓ ਜੀ, ਡਰੋਲੀ ਵੀ ਆਈ, ਬਘੇਲਾ ਜੇਤੂ ਲਿਖ ਲਓ। ਬਘੇਲਾ ਬਾਬਾ ਗੋੜੇ ਵਾਲਾ ਕਲੱਬ ਬਘੇਲਾ ਜੇਤੂ ਲਿਖ ਲਓ। ਓਪਨ ਦੀ ਜੇ ਕੋਈ ਟੀਮ ਐਂਟਰ ਹੋਣੋਂ ਰਹਿੰਦੀ ਹੈ, ਐਂਟਰ ਹੋ ਸਕਦੀ ਹੈ। ਇੱਕ ਅੱਧੇ ਮਿੰਟ ਦੇ ਵਿੱਚ ਅਸੀਂ ਟਾਈਆਂ ਚੱਕਣ ਲੱਗੇ ਹਾਂ। ਗੋੜੇ ਵਾਲਾ ਕਲੱਬ ਬਘੇਲਾ ਫੌਜੀ ਸਾਹਿਬ, ਗੋੜੇ ਵਾਲਾ ਕਲੱਬ ਬਘੇਲਾ ਦੀ ਟੀਮ ਜੇਤੂ ਹੈ ਇਸ ਮੈਚ ਦੇ ਵਿੱਚੋਂ, ਕਿਉਂਕਿ ਡਰੋਲੀ ਭਾਈ ਦੀ ਟੀਮ ਨਹੀਂ ਆਈ ਸੀ। ਮੈਚ ਸ਼ੁਰੂ ਕਰਵਾ ਦਿਓ ਜੀ ਕਿਰਪਾ ਕਰਕੇ। ਚਣੈਕ ਤੇ ਦੱਦਾ ਹੂਰ, ਚਣੈਕ ਤੇ ਦੱਦਾ ਹੂਰ ਦਾ ਮੈਚ ਸ਼ੁਰੂ ਕਰਵਾ ਦਿਓ ਕਿਰਪਾ ਕਰਕੇ। ਜਿਵੇਂ ਪਿਛਲੇ ਵਾਰ ਕਹਿੰਦੇ ਵੀ ਜਿਹੜਾ ਕਬੱਡੀ ਕੱਪ ਹੋਇਆ ਸੀ, ਸ਼ਹੀਦ ਗੁਰਦਰਸ਼ਨ ਸਿੰਘ ਸਪੋਰਟਸ ਕਲੱਬ ਵੱਲੋਂ ਵੱਡਾ ਪੁਰਾਲਾ ਸੀ, ਵਰਲਡ ਕੱਪ ਖੇਡਿਆ ਸੀ ਤੂਤਾਂ ਦਾ ਨੌਜਵਾਨ ਸੁਖਵੀਰ ਸਰਾਵਾਂ ਵਾਲਾ, ਸਾਡਾ ਵੀਰ ਵਿਸ਼ੇਸ਼ ਤੌਰ ਤੇ ਪੁੱਜਾ ਹੋਇਆ ਸੀ, ਵਰਲਡ ਕੱਪ ਖੇਡਿਆ ਸੀ, ਮਾਨ ਸਨਮਾਨ ਵੀ ਦਿੱਤੇ ਸਾਡੇ ਵੀਰਾਂ ਨੇ। ਤੇ ਅੱਜ ਬੜੀ ਖੁਸ਼ੀ ਦੀ ਗੱਲ ਹੈ, ਕੈਨੇਡਾ ਵੱਲੋਂ ਬੱਲੇ ਬੱਲੇ ਕਰਵਾਈ, ਸਾਡਾ ਵੀਰ ਟੈਰੀ ਪੁਰੇਵਾਲ ਵਰਲਡ ਕੱਪ ਵੀ ਖੇਡਿਆ, ਜਦੋਂ ਕਬੱਡੀ ਪਾਵੇਗਾ ਤੇ ਫਿਰ ਜਾਣ ਪਹਿਚਾਣ ਕਰਵਾਵਾਂਗੇ ਉਸ ਮਹਾਨ ਖਿਡਾਰੀ ਦੇ ਨਾਲ। ਕੈਨੇਡਾ ਦੀ ਟੀਮ ਵੱਲੋਂ ਖੇਡਿਆ ਟੈਰੀ ਪੁਰੇਵਾਲ, ਜਿਹੜੇ ਇੱਕ ਦੀ ਟੀਮ ਦੇ ਲਈ ਆਇਆ ਹੋਇਆ ਹੈ, ਔਰ ਵਾਕਈ ਸਵਾਦ ਆਵੇਗਾ, ਟੀਮਾਂ ਟੌਪ ਦੀਆਂ ਇਸ ਧਰਤੀ ਤੇ। ਚਿੜਕ ਦੀ ਟੀਮ ਆਪਣੇ ਪਿੰਡ ਵਾਲੇ ਪਾਸੇ ਹੈ ਤੇ ਦੱਦਾ ਹੂਰ ਦੀ ਟੀਮ ਛੱਪੜ ਵਾਲੇ ਪਾਸੇ ਹੈ। ਪਹਿਲੀ ਕਬੱਡੀ ਦੇਖਦੇ ਵੀ ਦੱਦਾ ਹੂਰ ਦੀ ਤਰਫੋਂ ਨੌਜਵਾਨ ਕਬੱਡੀ ਪਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ, ਦੋ ਨੰਬਰ ਦੇ ਨੌਜਵਾਨ ਕਹਿੰਦੇ ਵੀ ਪੱਪੂ ਐ ਲਓ ਸਾਹਮਣੇ ਦੇਖਦੇ ਵੀ ਹੁਣ ਇੱਕ ਝੰਡਿਆਂ ਦਾ ਪਿੰਡ, ਕਹਿੰਦੇ ਵੀ ਛਿੰਦੇ ਦਾ ਪਿੰਡ ਹੈ, ਸਿਕੰਦਰ ਨਾਲ ਪੁੱਜਾ ਹੋਇਆ, ਔਰ ਨਾਲ ਕਹਿੰਦੇ ਵੀ ਗੋੜੇ ਹੋਣੀ ਜਿਹੜੇ ਟੌਪ ਦੇ ਪਲੇਅਰ ਆ ਚਿੜਕ ਦੀ ਧਰਤੀ, ਬਾਬੇ ਖੁਸ਼ਹਾਲ ਸਿੰਘ ਦੀ ਧਰਤੀ ਹੈ। ਜਿਹੜੇ ਵਾਧੂ ਸੱਜਣਾ ਉਹ ਕਿਰਪਾ ਕਰਕੇ ਬੈਠ ਜਾਣ, ਕਿਰਪਾ ਕਰਕੇ ਹੱਥ ਬੰਨ ਬੇਨਤੀ ਕਰਦੇ ਆ ਵੀ ਜਿਹੜੇ ਵਾਧੂ ਹੈ ਉਹ ਕਿਰਪਾ ਕਰਕੇ ਬੈਠ ਜਾਣ। ਟੀਮਾਂ ਨੂੰ ਬੇਨਤੀ ਕਰਦੇ ਆ ਵੀ ਜਿਹੜੇ ਵਾਧੂ ਸੱਜਣਾ ਉਹ ਬੈਠ ਜਾਣ, ਉਹ ਸਾਹਮਣੇ ਗੁਆਂਢੀ
ਨੌਜਵਾਨ ਚੜਿੱਕ ਦੀ ਧਰਤੀ ਦਾ ਕਬੱਡੀ ਬੋਰਡ ਦੇ ਲਈ ਵਧਿਆ ਹੋਇਆ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਜਿਵੇਂ ਕਹਿੰਦੇ ਵੀ ਰਾਮੂ ਵਾਲੇ ਪਿੰਡ ਦਾ ਤੇਜੀ ਵੀ ਮਾਣ ਕਰਦਾ ਇਸ ਨੌਜਵਾਨ ਖਿਡਾਰੀ ਤੇ। ਚਾਰ ਜਾਫੀ ਕਹਿੰਦੇ ਵੀ ਦੱਦਾ ਹੂਰ ਪਿੰਡ ਦੇ ਇੱਕ ਨੇ ਬੜੀ ਵਧੀਆ ਕੋਸ਼ਿਸ਼ ਕੀਤੀ ਹੈ, ਲਓ ਸਾਹਮਣੇ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ ਔਰ ਪੁਆਇੰਟ ਜਿਹੜਾ ਦੱਦਾ ਹੂਰ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਆਹ ਨੌਜਵਾਨ ਦਾ ਕਹਿੰਦੇ ਵੀ ਨਾ ਅੰਗਰੇਜ਼ ਆ ਪਿੰਡ ਢੱਲੇ ਗਏ ਹੈ, ਗੋਦ ਜੌਲ ਹੈ। ਜਿਵੇਂ ਸੁਖਮੰਦਰ ਸਿੰਘ ਜੀ ਜੌਲ ਸਾਹਿਬ ਮਾਣ ਮਹਿਸੂਸ ਕਰਦੇ ਹੈ, ਸਾਡੇ ਵੀਰ ਸੀਪ ਹੋਣੀ ਪੁੱਜੇ ਹੋਏ ਆ ਜੌਲ ਡੇਰੀ, ਆਪਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੀਪ ਸਾਡਾ ਵੀਰ ਜੌਲ ਡੇਰੀ ਵਾਲੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਵਿਸ਼ੇਸ਼ ਤੌਰ ਤੇ। ਲਓ ਦੇਖਦੇ ਦੋ ਨੰਬਰ ਤੋਂ ਕਹਿੰਦੇ ਵੀ ਨੌਜਵਾਨ ਨੇ ਬੜੀ ਵਧੀਆ ਵੱਧ ਕੇ ਕੋਸ਼ਿਸ਼ ਕੀਤੀ ਹੈ, ਲੱਕ ਫੜਾ ਬੈਠਾ ਢੱਲੇ ਕੇ ਪਿੰਡ ਦਾ ਅੰਗਰੇਜ਼ ਸਿੰਘ। ਔਰ ਵਾਕਈ ਇਹਦੇ ਦੀ ਸੱਟ ਲੱਗੀ ਹੋਈ ਹੈ, ਜੇ ਕਹਿੰਦੇ ਵੀ ਕਿਤੇ ਸੱਟ ਨਾ ਲੱਗੀ ਹੁੰਦੀ ਤਾਂ ਕਬੱਡੀ ਸਿਰੇ ਦੀ ਸੀ ਇਸ ਨੌਜਵਾਨ ਦੀ, ਕਿਉਂਕਿ ਜਿਹੜੀਆਂ ਸੱਟਾਂ ਫੇਟਾਂ ਉਹ ਕਬੱਡੀ ਦਾ ਇੱਕ ਅੰਗ ਬਣ ਚੁੱਕੀ ਹੈ। ਲਓ ਗੱਦਾ ਹੂਰ ਦੀ ਟੀਮ ਦੇ ਨਿਰਮਲ ਸਿੰਘ ਜੀ ਕਲੇਰ ਸਾਹਿਬ 100 ਰੁਪਈਆ ਭੇਜਦੇ ਆ ਢੱਲੇ ਕਹਿੰਦੇ ਅੰਗਰੇਜ਼ ਦੇ ਲਈ 100 ਰੁਪਈਆ ਭੇਜਦੇ ਆ ਸਰਦਾਰ ਨਿਰਮਲ ਸਿੰਘ ਜੀ। ਜੋ ਨਿਰਮਲ ਸਿੰਘ ਜੀ ਕਲੇਰ ਸਾਹਿਬ ਬਾਈ ਰੈਫਰੀ ਦੇ ਨਾਲ ਨੀ ਉਹ ਗੋਲਡੀ ਪਿਆਰ ਨਾਲ ਯਾਰ, ਕੋਈ ਗੱਲ ਨੀ ਤੁਸੀਂ ਪਿਆਰ ਨਾਲ ਫੈਸਲਾ ਲੈ ਲਓ, ਪਿਆਰ ਦੀ ਖੇਡਾ ਪਿਆਰ ਨਾਲ ਫੈਸਲਾ ਲੈ ਲਓ ਕਿਰਪਾ ਕਰਕੇ। ਜਿਹੜੀ ਟੀਮ ਜਿੱਤੇਗੀ 500 ਰੁਪਈਆ ਰੇਸ਼ਮ ਸਿੰਘ ਜੀ ਕਨੇਡਾ, ਸਰਦਾਰ ਖਾਣਾ ਸਿੰਘ ਜੀ ਸਰਪੰਚ ਸਾਹਿਬ ਉਹਨਾਂ ਦੇ ਲਾਸਤੇ ਜਿਗਰ ਸਰਦਾਰ ਰੇਸ਼ਮ ਸਿੰਘ ਜੀ ਕਨੇਡਾ ਉਹਨਾਂ ਵੱਲੋਂ 500 ਰੁਪਈਆ ਜਿੱਤੀ ਟੀਮ ਦੇ ਲਈ ਹੋਵੇਗਾ, 500 ਰੁਪਈਆ ਜਿੱਤੀ ਟੀਮ ਦੇ ਲਈ। 100 ਰੁਪਈਆ ਭੱਲੇ ਕਹਿੰਦੇ ਅੰਗਰੇਜ਼ ਦੇ ਲਈ ਨਿਰਮਲ ਸਿੰਘ ਜੀ ਕਲੇਅਰ। ਆਹ ਕਹਿੰਦੇ ਵੀ ਟੈਰੀ ਪੁਰੇਵਾਲ ਅੱਜ ਦੀ ਗੱਲ ਕੀਤੀ ਸੀ ਵਰਲਡ ਕੱਪ ਖੇਡਿਆ ਕੈਨੇਡਾ ਦੀ ਤਰਫੋਂ, ਟੈਰੀ ਪੁਰੇਵਾਲ ਕਹਿੰਦੇ ਵੀ ਨੌਜਵਾਨ ਕਬੱਡੀ ਪਾਉਣ ਦੇ ਲਈ ਪੜਿਆ ਹੋਇਆ। ਆਓ ਦੇਖਦੇ ਵੀ ਹੁਣ ਸਾਹਮਣੇ ਟੈਰੀ ਪੁਰੇਵਾਲ ਦੀ ਪਾਈ ਹੋਈ ਕਬੱਡੀ ਚੜਿੱਕ ਦੀ ਤਰਫੋਂ ਹੈ, ਨਹੀਂ ਰੀਸਾ ਡਿੱਗਦੀ ਢਹਿੰਦੀ ਜੀ ਜੀ ਕਹਿੰਦੀ, ਔਰ ਜਿਹੜਾ ਪੁਆਇੰਟ ਚੜਿੱਕ ਦੀ ਟੀਮ ਦੇ ਉੱਤੇ। ਜੌਲ ਡੇਰੀ 100 ਰੁਪਈਆ ਟੈਰੀ ਪੁਰੇਵਾਲ ਦੇ ਲਈ ਹੈ, ਆਪਾਂ ਧੰਨਵਾਦ ਕਰਦੇ ਹਾਂ ਜੌਲ ਡੇਰੀ ਉਹਨਾਂ ਵੱਲੋਂ 100 ਰੁਪਈਆ ਟੈਰੀ ਪੁਰੇਵਾਲ ਦੇ ਲਈ, 500 ਰੁਪਈਆ ਜਿੱਤਣ ਵਾਲੀ ਟੀਮ ਦੇ ਲਈ ਰੇਸ਼ਮ ਸਿੰਘ ਜੀ ਕੈਨੇਡਾ। ਸਾਡੇ ਦਰਮਿਆਨ ਸਰਦਾਰ ਸਤਨਾਮ ਸਿੰਘ ਜੀ ਮਨਾਵਾ, ਸੀਨੀਅਰ ਮੀਤ ਪ੍ਰਧਾਨ ਜੂਸ ਅਕਾਲੀ ਦਲ ਜ਼ਿਲ੍ਹਾ ਮੋਗਾ ਪਹੁੰਚੇ, ਅਸੀਂ ਉਹਨਾਂ ਨੂੰ ਇੱਥੇ ਆਉਣ ਤੇ ਜੀਓ ਆਇਆ ਆਖਦੇ ਹਾਂ, ਤੇ ਨਾਲ ਹੀ ਉਹਨਾਂ ਨੇ 500 ਰੁਪਏ ਦਾ ਇਨਾਮ ਭੇਜਿਆ ਜਿਹੜੀ ਟੀਮ ਖੇਡ ਰਹੀ ਹੈ। ਵੀ ਜੇ ਤਾਂ ਸੌ ਰੁਪਈਆ ਤਾਂ ਗੁਰਸ਼ਾਲ ਮਨਾਵਾ ਜੱਫਾ ਲਾਉਂਦਾ ਤਾਂ 100 ਉਹਦਾ, ਤੇ ਜੇ ਨਹੀਂ ਲਾਉਂਦਾ ਤਾਂ ਰੇਡਰ ਦਾ। ਸੌ ਰੁਪਈਆ ਜਿਹੜਾ ਅੰਗਰੇਜ਼ ਢੱਲੇ ਗਏ ਦੇ ਲਈ ਨਿਰਮਲ ਸਿੰਘ ਜੀ ਕਲੇਅਰ ਸਾਹਿਬ ਪ੍ਰਧਾਨ ਸਪੋਰਟਸ ਕਲੱਬ ਦੇ ਵੱਡੇ ਮਾਨ ਸਨਮਾਨ, ਜਿੱਤੀ ਟੀਮ ਦੇ ਲਈ 500 ਰੁਪਈਆ ਦਿੱਤਾ ਜਾਣਾ। ਰੇਸ਼ਮ ਸਿੰਘ ਜੀ ਕੈਨੇਡਾ ਨੈਟ ਦੇ ਉੱਪਰ ਬੈਠੇ ਆ, ਨਾਲ ਸਾਡੇ ਮਾਨ ਸਨਮਾਨ ਸਾਡੇ ਵੀਰਾਂ ਵੱਲੋਂ ਇਹਨਾਂ ਖਿਡਾਰੀਆਂ ਦੇ ਲਈ ਬਖਸ਼ੇ ਜਾ ਰਹੇ ਨੇ, ਆਪਾਂ ਧੰਨਵਾਦ ਕਰਦੇ ਹਾਂ। ਇੱਕ ਪਾਸੇ ਕਹਿੰਦੇ ਵੀ ਚੜਿੱਕ ਵਾਲੇ ਗੁਰਦੇਵ ਦਾ ਪੁੱਤ ਹੈ ਬੱਬੂ ਚੜਿੱਕ ਵਾਲਾ, ਦੂਜੇ ਪਾਸੇ ਚੜਿੱਕ ਪਿੰਡ ਦਾ ਸਿਕੰਦਰ, ਨਾਲ ਕਹਿੰਦੇ ਵੀ ਗੋਰੇ ਉਣੀ ਜਿਹੜੇ ਸਿਰੇ ਦੇ ਪਲੇਅਰ ਆ ਛਿੱਦੇ ਉਣੀ। ਲਓ ਦੇਖਦੇ ਦੋ ਨੰਬਰ ਤੇ ਵੱਧ ਕੇ ਲੱਗਾ ਹੋਇਆ ਹੱਥ, ਹੁਣ ਦਾਤੇ ਪਿੰਡ ਦਾ ਵੀਰੀ ਬੰਬ ਕੀ ਫੈਸਲੇ ਦੇਵੇਗਾ। ਦੋ ਨੰਬਰ ਤੋਂ ਕਹਿੰਦੇ ਵੀ ਨੌਜਵਾਨ ਨੇ ਬੜੀ ਵਧੀਆ ਕੋਸ਼ਿਸ਼ ਕੀਤੀ ਹੋਈ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਜੱਗਾ ਭਿੰਡਰ ਰੈਫਰੀ ਜੱਗਾ ਲਾਈਵ ਤੇ ਆ ਜਾਵੇ, ਜੱਗਾ ਭਿੰਡਰ ਆਪਾਂ ਬੇਨਤੀ ਕਰਦੇ ਹਾਂ ਰੈਫਰੀ ਜੱਗਾ ਭਿੰਡਰ ਬਾਰਡਰ ਆ ਕੇ ਡਿਊਟੀ ਦੇਵੇ, ਬਾਉਂਡਰੀ ਲਾਈਨ ਤੇ ਡਿਊਟੀ ਦੇਵੇ ਆ ਕੇ। ਨਾਲ ਹੀ ਸਾਡੇ ਸਾਡਾ ਵੀਰ ਹੈ ਗੁਰਪ੍ਰੀਤ ਆਸਟ੍ਰੇਲੀਆ, ਸਰਦਾਰ ਤੇਜਾ ਸਿੰਘ ਜੀ ਉਹਨਾਂ ਦੇ ਪੋਤਰਾ, ਆਪਾਂ ਧੰਨਵਾਦ ਕਰਦੇ ਹਾਂ ਗੁਰਪ੍ਰੀਤ ਸਾਡਾ ਵੀਰ ਆਸਟ੍ਰੇਲੀਆ ਦੇ ਵਿੱਚ ਬੈਠਾ ਨੈਟ ਦੇ ਜ਼ਰੀਏ ਮੈਚਾਂ ਦਾ ਆਨੰਦ ਮਾਣ ਰਿਹਾ। ਨਾਲ ਸਾਡਾ ਵੀਰ ਜਗਸੀਰ ਸਿੰਘ ਜਿਹਨੂੰ ਆਪਾਂ ਪਹਿਲਾਂ ਮੋਟਰਾਂ ਵਾਲਾ ਕਹਿੰਦੇ ਸੀ ਪਰ ਹੁਣ ਉਹ ਕੈਨੇਡਾ ਵਾਲਾ ਬਣ ਗਿਆ, ਉਹ ਵੀ ਨੈਟ ਦੇ ਮੈਚਾਂ ਦਾ ਆਨੰਦ ਮਾਣ ਰਿਹਾ। ਸਾਡਾ ਵੀਰ ਸਤਨਾਮ ਕਲੇਅਰ ਉਹ ਵੀ ਨੈਟ ਤੇ ਬੈਠਾ ਮੈਚਾਂ ਦਾ ਆਨੰਦ ਮਾਣ ਰਿਹਾ। ਸਾਡੇ ਵੀਰ ਰਾਜੂ ਹੋਣੀ, ਇੰਦਰਜੀਤ ਇੰਦੂ ਹੋਣੀ, ਹੈਪੀ ਹੋਣੀ, ਸਰਪੰਚ ਜਗੀਰ ਸਿੰਘ ਦੇ ਪੋਤਰਾ ਸਾਹਿਬ ਆਪਾਂ ਧੰਨਵਾਦ ਕਰਦੇ ਸਾਰੇ ਹੀ ਪਰਿਵਾਰ ਦਾ। ਨਿਰਮਲ ਹੋਣੀ, ਲੱਖੇ ਹੋਣੀ, ਉਹ ਵੀ ਨੈਟ ਤੇ ਬੈਠੇ ਹੈ, ਜਿੰਨੇ ਵੀ ਵੀਰ ਵਿਦੇਸ਼ਾਂ ਦੇ ਵਿੱਚ ਬੈਠੇ ਨੇ। ਨਾਲ ਸਾਡੇ ਕੈਲ ਪੂਰ ਜੀ ਆਜ਼ਾਦ ਕਬੱਡੀ ਕਲੱਬ ਐਡਮਿੰਟਨ ਵਾਲੇ, ਉਹ ਵੀ ਨੈਟ ਦੇ ਦਾ ਆਨੰਦ ਮਾਣ ਰਹੇ ਹੈ। ਸਾਰੇ ਵੀਰਾਂ ਦਾ ਧੰਨਵਾਦ ਕਰਦੇ, ਰਾਜਪੀਰਤ ਰਾਜਾ ਕਲੇਅਰ ਸਾਡਾ ਵੀਰ
ਉਹਦੇ ਪਰਿਵਾਰ ਦੇ ਮੈਂਬਰ ਸਾਡੇ ਮੈਨੇਜਰ ਸਾਹਿਬ ਉਹਨਾਂ ਦੇ ਫਾਦਰ ਸਾਹਿਬ ਬੈਠੇ ਆ ਵਿਦੇਸ਼ਾਂ ਦੇ ਵਿੱਚ ਨੈੱਟ ਦੇ ਜ਼ਰੀਏ ਮੈਚਾਂ ਦਾ ਆਨੰਦ ਮਾਣ ਰਹੇ ਆ। ਹਰਦੀਪ ਸਾਡਾ ਵੀਰ ਮੰਡੀਲਾ ਦੇ ਵਿੱਚ ਬੈਠਾ ਹੈ ਉਹ ਵੀ ਮੈਚਾਂ ਦਾ ਆਨੰਦ ਮਾਣ ਰਿਹਾ ਹੈ। ਗੁਰਪ੍ਰੀਤ ਗੋਪੀ ਸਰਪੰਚ ਸਾਹਿਬ ਦਾ ਸਪੁੱਤਰ ਉਹ ਵੀ ਕੈਨੇਡਾ ਦੇ ਵਿੱਚ ਆਨੰਦ ਮਾਣ ਰਿਹਾ ਇਹਨਾਂ ਮੈਚਾਂ ਦਾ। ਆਪਾਂ ਜਿੰਨੀਆਂ ਵੀ ਸਾਡੇ ਨਾਲ ਕਮਲਜੀਤ ਸਿੰਘ ਸਾਡਾ ਵੀਰ ਨਾਲ ਬੋਬੀ ਹੋਣੀ ਸਾਡੇ ਵੀਰ ਉਹ ਵੀ ਨੈੱਟ ਦੇ ਜ਼ਰੀਏ ਮੈਚਾਂ ਦਾ ਆਨੰਦ ਮਾਣ ਰਹੇ ਹੈ। ਆਪਾਂ ਧੰਨਵਾਦ ਕਰਦੇ ਹਾਂ ਕਮਲਜੀਤ ਹੋਣੀ ਸਾਡੇ ਵੀਰ ਬੋਬੀ ਹੋਣੀ ਜਿੰਨੇ ਵੀ ਨੈੱਟ ਦੇ ਜ਼ਰੀਏ ਕੇਬਲ ਤਾਰ ਦੇ ਜ਼ਰੀਏ ਮੈਚਾਂ ਦਾ ਆਨੰਦ ਮਾਣ ਰਹੇ ਹੈ। ਆਪਾਂ ਸਭ ਦਾ ਧੰਨਵਾਦ ਕਰਦੇ ਹਾਂ। ਲਓ ਸਾਹਮਣੇ ਦੇਖਦੇ ਵੀ ਦੱਡਾ ਹੂਰ ਵਾਲਾ ਨੌਜਵਾਨ ਕਬੱਡੀ ਪਾਉਂਦਾ ਹੋਇਆ ਕਿ ਘੁੰਮ ਕੇ ਮੈਂ ਦੇਖ ਲਈ ਭਾਵੇਂ ਸੂਰੀ ਸਾਰੀ ਦੁਨੀਆ ਰੋਟੀ ਮਿਲੀ ਨੀ ਪੰਜਾਬ ਦੇ ਤੰਦੂਰ ਵਰਗੀ ਲੱਕ ਮਾਰਮੀਆਂ ਜੁੱਤੀਆਂ ਅਨੇਕ ਨੇ ਬਣਾਉਂਦੇ ਕਿਤੋਂ ਕੱਢੀ ਜੁੱਤੀ ਮਿਲੀ ਨੀ ਕਸੂਰ ਵਰਗੀ। ਸਾਡੇ ਸਰਦਾਰ ਗੁਰਬਚਨ ਸਿੰਘ ਜੀ ਰਾਜਾ ਤੂਰ ਸਾਨੂੰ ਸਰਦਾਰ ਜਗੀਰ ਸਿੰਘ ਜੀ ਸਾਬਕਾ ਸਰਪੰਚ ਕੁਸਾ ਜਲਾਲ ਉਹ ਇੱਥੇ ਹੋਏ ਆ। ਸਾਡੇ ਪ੍ਰਧਾਨ ਸਾਹਿਬ ਕਹਿੰਦੇ ਵੀ ਸਟੇਜ ਤੇ ਬੈਠਣ ਆ ਗਏ। ਸਰਦਾਰ ਗੁਰਬਚਨ ਸਿੰਘ ਜੀ ਰਾਜਾ ਤੂਰ ਸਾਨੂੰ ਸਰਦਾਰ ਜਗੀਰ ਸਿੰਘ ਜੀ ਸਾਬਕਾ ਸਰਪੰਚ ਕੁਸਾ ਜਲਾਲ ਉਹ ਕਿਰਪਾ ਕਰਕੇ ਸਟੇਜ ਤੇ ਬੈਠਣ। ਆਪਾਂ ਵੱਡਾ ਧੰਨਵਾਦ ਕਰਦੇ ਹਾਂ। ਨਾਲ ਸਾਡੇ ਗੁਰਮੇਜ ਸਿੰਘ ਜੀ ਸਿੱਧੂ ਫਿਰੋਜ਼ਵਾਲਾ ਬਾਡਾ ਸੇਵਾ ਸਾਡਾ ਵੀਰ ਕੈਨੇਡਾ ਦੇ ਵਿੱਚ ਵਸ ਗਿਆ ਪੱਕੇ ਤੌਰ ਤੇ। ਆਪਾਂ ਉਹਨਾਂ ਦੇ ਪਰਿਵਾਰ ਦੇ ਜਿਹੜੇ ਮੈਂਬਰ ਇੱਥੇ ਪੁੱਜੇ ਹੋਏ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਆ ਕੇ ਸਟੇਜ ਤੇ ਬੈਠਣ। ਔਰ ਹੋਰ ਵੀ ਜਿੰਨੀਆਂ ਸਾਡੇ ਇਲਾਕੇ ਦੀਆਂ ਸਾਡੇ ਨਗਰ ਦੀਆਂ ਮਹਾਨ ਸ਼ਖਸੀਅਤ ਪੇਂਡੂ ਕਲੱਬਾਂ ਦੇ ਪ੍ਰਧਾਨ ਪੁੱਜੇ ਹੋਏ ਹੈ ਉਹਨਾਂ ਨੂੰ ਬੇਨਤੀ ਕਰਦੇ ਵੀ ਉਹ ਆ ਕੇ ਜਿਹੜੀਆਂ ਕੁਰਸੀਆਂ ਲੱਗੀਆਂ ਨੇ ਉਹਨਾਂ ਉੱਪਰ ਬੈਠਣ ਦੀ ਕਿਰਪਾਲਤਾ ਕਰਨ। ਜਿੰਨੀ ਵੀ ਰੱਬ ਰੂਪੀ ਸੰਗਤ ਪੁੱਜੀ ਹੋਈ ਹੈ ਆਪਾਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਨਾਲ ਹੀ ਸਾਡੇ ਕਲੱਬ ਵਾਲੇ ਵੀਰ ਸਾਡੇ ਪ੍ਰਧਾਨ ਸਾਹਿਬ ਕਹਿੰਦੇ ਵੀ ਟੈਰੀ ਪੁਰੇਵਾਲ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕੀਤਾ ਜਾਣਾ। ਸ਼ਾਨਦਾਰ ਜਿਹੜੇ ਕੱਪ ਬਣਾਏ ਹੈ ਇਹਨਾਂ ਪਲੇਅਰਾਂ ਦੇ ਲਈ ਟੈਰੀ ਪੁਰੇਵਾਲ ਉਹਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕੀਤਾ ਜਾਣਾ ਹੈ। ਆਪਾਂ ਧੰਨਵਾਦ ਕਰਦੇ ਹਾਂ। ਨਾਲ ਹੀ ਅਸੀਂ ਜੀਐਮ ਵੀ ਆਖਦੇ ਸੀਨੀਅਰ ਮੀਤ ਪ੍ਰਧਾਨ ਯੂਥ ਅਕਾਲੀ ਦਲ ਜ਼ਿਲ੍ਹਾ ਮੋਗਾ ਸਤਨਾਮ ਸਿੰਘ ਜੀ ਮਨਾਵਾ ਉਹਨਾਂ ਵੱਲੋਂ ਜਿਹੜਾ ਦੱਦਾ ਹੂਰ ਦੀ ਟੀਮ ਦਾ ਲਾਲ ਨਿਕਰ ਵਾਲਾ ਨੌਜਵਾਨ ਉਹਦੇ ਪਹਿਲੇ ਪੰਜ ਟੱਚਾਂ ਤੇ ਜਿਹੜੇ ਮਾਨ ਸਨਮਾਨ ਭੇਜਿਆ 500 ਰੁਪਇਆ ਭੇਜਿਆ ਉਹਨਾਂ ਨੇ। ਆਪਾਂ ਧੰਨਵਾਦ ਕਰਦੇ ਹਾਂ। ਅਕਾਲੀ ਦਲ ਦੇ ਵਿੱਚ ਵੱਡਾ ਨਾਂ ਸਤਨਾਮ ਸਿੰਘ ਜੀ ਮਨਾਵਾ ਸਾਹਿਬ ਆਪਾਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਵੀ ਕਰਦੇ ਇੱਥੇ ਪੁੱਜਣ ਦੇ। ਔਰ ਜੀਆਂ ਵੀ ਆਖਦੇ ਮੁਬਾਰਕਬਾਦ ਵੀ ਦਿੰਦੇ ਹੈ ਕਿਉਂਕਿ ਮਨਾਵਾ ਪਿੰਡ ਆਪਣਾ ਆਪਣਾ ਹੀ ਪਿੰਡ ਹੈ ਕਿਉਂਕਿ ਖੋਸਾ ਕੋਟਲਾ ਮਨਾਵਾ ਬਲਖੰਡੀ ਕੋਈ ਜ਼ਿਆਦਾ ਫਾਸਲਾ ਨਹੀਂ ਹੈਗਾ। ਆਪਾਂ ਜੀਆਂ ਆਖਦੇ ਹਾਂ ਸਾਡੇ ਨਗਰ ਤੇ ਹੀ ਹੈ ਸਤਨਾਮ ਸਿੰਘ ਜੀ ਆਪਾਂ ਧੰਨਵਾਦ ਕਰਦੇ ਹਾਂ। ਉਹਨਾਂ ਵੱਲੋਂ 500 ਰੁਪਏ ਦੇ ਵੱਡੇ ਮਾਨ ਸਨਮਾਨ ਹੈ ਜੇਕਰ ਇਹ ਨੌਜਵਾਨ ਜੱਫੇ ਲਾਵੇਗਾ। ਔਰ 100 ਰੁਪਇਆ ਸਾਡਾ ਵੀਰ ਪ੍ਰਦੀਪ ਪੈਰੀ ਹੋਣੀ ਰੇਸ਼ਮ ਸਿੰਘ ਜੀ ਕੈਨੇਡਾ ਗੁਰਜੀਤ ਹੋਣੀ ਹਰਜੀਤ ਹੋਣੀ ਮਾਨ ਸਨਮਾਨ ਭੇਜਦੇ ਆ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਕੈਨੇਡਾ ਦੇ ਵਿੱਚ ਬੈਠੇ ਹੈ। ਸਾਡਾ ਵੀਰ ਪ੍ਰਦੀਪ UAE ਦੇ ਵਿੱਚ ਬੈਠਾ ਦੁਬਈ ਦੇ ਵਿੱਚ ਬੈਠਾ ਹੈ। ਸਤਨਾਮ ਸਿੰਘ ਜੀ ਕਲੇਅਰ ਹੋਣੀ ਕੈਨੇਡਾ ਬੈਠੇ ਹੈ। ਟੈਰੀ ਪੁਰੇਵਾਲ ਅੱਜ ਮਾਨ ਸਨਮਾਨ ਵੀ ਕੀਤਾ ਜਾਣਾ ਇਸ ਸਾਡੇ ਵੀਰ ਦਾ ਕਿਉਂਕਿ ਜਿੰਨੇ ਵੀ ਪਲੇਅਰ ਇੰਟਰਨੈਸ਼ਨਲ ਪੱਧਰ ਦੇ ਪਲੇਅਰ ਪੁੱਜੇ ਹੋਏ ਆਪਾਂ ਨਾਂ ਅਨਾਊਂਸ ਕਰਾਂਗੇ ਉਹਨਾਂ ਦੇ ਮਾਨ ਸਨਮਾਨ ਕੀਤੇ ਜਾਣੇ ਹੈ। ਕਿਉਂਕਿ ਅਕਸਰ ਆਪਾਂ ਦੇਖਦੇ ਹੁੰਦੇ ਵੀ ਖਿਡਾਰੀਆਂ ਦੇ ਨਾਂ ਲਿਖ ਲਿਖ ਕੇ ਇਸ਼ਤਿਹਾਰ ਭਰ ਦਿੰਦੇ ਆ ਕਈ ਪਿੰਡਾਂ ਵਾਲੇ ਵੀ ਇਕੱਠ ਵੱਡਾ ਹੋਊਗਾ, ਪਰ ਸਾਡੇ ਵੀਰਾਂ ਨੇ ਪਹਿਲਾਂ ਗੁਪਤ ਰੱਖਿਆ ਸੀ। ਕਹਿੰਦੇ ਵੀ ਜਿਹੜਾ ਮੌਕੇ ਤੇ ਹਥਿਆਰ ਜਿਹੜਾ ਚੱਲ ਜਾਵੇ ਉਹੀ ਹਥਿਆਰ ਹੁੰਦਾ ਹੈ। ਮਾਨ ਸਨਮਾਨ ਦਿੱਤੇ ਜਾਣੇ ਮੌਕੇ ਤੇ ਟੈਰੀ ਪੁਰੇਵਾਲ ਦਾ ਮਾਨ ਸਨਮਾਨ ਕੀਤਾ ਜਾਣਾ ਸ਼ਾਨਦਾਰ ਕੱਪ ਦੇ ਨਾਲ। ਹਾਂਜੀ, ਸਰਦਾਰ ਸਤਨਾਮ ਸਿੰਘ ਜੀ ਮਨਾਵਾ ਸੀਨੀਅਰ ਮੀਤ ਪ੍ਰਧਾਨ ਯੂਥ ਅਕਾਲੀ ਦਲ ਜ਼ਿਲ੍ਹਾ ਮੋਗਾ 1100 ਰੁਪਏ ਦਾ ਸਾਡੇ ਕਲੱਬ ਨੂੰ ਸਹਿਯੋਗ ਭੇਜਦੇ ਨੇ, ਅਸੀਂ ਧੰਨਵਾਦੀ ਹਾਂ।
ਭਾਈ ਸਤਨਾਮ ਸਿੰਘ ਜੀ ਮਨਾਵਾਂ, ਸੀਨੀਅਰ ਮੀਤ ਪ੍ਰਧਾਨ ਯੂਥ ਅਕਾਲੀ ਦਲ ਜ਼ਿਲ੍ਹਾ ਮੋਗਾ ਉਹਨਾਂ ਦੇ। ਨਾਲ ਹੀ ਸਾਡੇ ਜੁਗਰਾਜ ਸਿੰਘ ਜੀ ਬਰਾੜ, ਜੁਗਰਾਜ ਬਰਾੜ ਬਾਲਾ ਮਾਲਟਨ ਵੈਲੀ ਵਾਲੇ, ਉਹ ਵੀ ਕੈਨੇਡਾ ਦੇ ਵਿੱਚ ਬੈਠੇ ਮੈਚਾਂ ਦਾ ਆਨੰਦ ਮਾਣ ਦੇ ਜ਼ਰੀਏ ਆਪਾਂ ਧੰਨਵਾਦ ਕਰਦੇ ਹਾਂ। ਜੁਗਰਾਜ ਬਰਾੜ ਬਾਲਾ ਮਾਲਟਨ ਵੈਲੀ ਵਾਲੇ ਸਾਡੇ ਵੀਰੋ ਵੀ ਨੈਟ ਦੇ ਜ਼ਰੀਏ ਮੈਚਾਂ ਦਾ ਆਨੰਦ ਮਾਣ ਰਹੇ ਹੈ, ਜਿੰਨੀਆਂ ਵੀ ਹੋਰ ਮਹਾਨ ਸ਼ਖਸੀਅਤ ਨੈਟ ਦੇ ਜ਼ਰੀਏ ਆਨੰਦ ਮਾਣ ਰਹੀ ਹੈ ਆਪਾਂ ਸਾਰਿਆਂ ਦਾ ਧੰਨਵਾਦ ਕਰਦੇ ਹੈ। ਤਾਂ ਉਹ ਦੇਖਦੇ ਵੀ ਨੌਜਵਾਨ ਸਾਹਮਣੇ ਦੱਦਾਹੂਰ ਪਿੰਡ ਦਾ ਕਹਿੰਦੇ ਵੀ ਬੜਿੰਗਵਾਲ ਪਾ ਕੇ ਬਹਿ ਗਿਆ ਗਰਾਊਂਡ ਦੇ ਵਿੱਚ, ਗੱਲ ਇੱਕ ਸੁਸਤੀ ਬਣ ਗਈ ਆ, ਭਾਰੀ ਸਰੀਰ ਨੂੰ ਭਾਜੜਾ ਪਾ ਦੀ ਹੈ, ਇੱਕ ਪਾਸੇ ਕਹਿੰਦੇ ਵੀ ਭਾਰੀ ਸਰੀਰ ਹੈ, ਦੂਜੇ ਪਾਸੇ ਕਹਿੰਦੇ ਵੀ ਇੰਦਗੜ ਦੇ ਬਗੀਚੇ ਵਾਂਗੂ, ਜੋਗੇਵਾਲ ਦੇ ਨੈਲੇ ਵਾਂਗੂ ਜੰਗੀਆਂ, ਜਨੇਤਪੁਰੇ ਦੇ ਅੰਬਰੂ ਵਾਂਗੂ ਚੀੜਾ ਜਾਪਦੀ ਹੈ, ਜਿਹਨੇ ਜਾਫਾ ਲਾਇਆ ਆਪਣੀ ਟੀਮ ਦੇ ਲਈ। ਅੰਗਰੇਜ਼ ਸਿਆ ਕਬੱਡੀ ਪਾ ਨੌਜਵਾਨ, ਲਓ ਅੰਗਰੇਜ਼ ਧੱਲੇ ਕੇ ਪਿੰਡ ਦਾ ਕਬੱਡੀ ਪਾਉਂਦਾ ਹੋਇਆ, 100 ਭੇਜਿਆ ਸਾਡੇ ਸਰਦਾਰ ਨਿਰਮਲ ਸਿੰਘ ਜੀ ਕਲੇਰ ਹੋਣੇ ਨੇ, ਤੇ 500 ਰੁਪਇਆ ਜਿੱਤੀ ਟੀਮ ਨੂੰ ਦਿੱਤਾ ਜਾਣਾ ਰੇਸ਼ਮ ਕੈਨੇਡਾ। ਥਾਣਾ ਸਿੰਘ ਜੀ ਸਰਪੰਚ ਸਾਹਿਬ ਉਹਨਾਂ ਦੇ ਲੱਗਦੇ ਜਗ ਰੇਸ਼ਮ ਕੈਨੇਡਾ, ਉਹਨਾਂ ਵੱਲੋਂ 500 ਰੁਪਇਆ ਦਿੱਤਾ ਜਾਣਾ ਜਿੱਤੀ ਟੀਮ ਦੇ ਲਈ। ਔਰ ਜਿੰਨੇ ਵੀ ਵੀਰ ਨੈਟ ਦੇ ਜ਼ਰੀਏ ਜਿਹੜੇ ਘਰਾਂ ਦੇ ਵਿੱਚ ਕੇਵਲ ਤਾਰ ਦੇ ਜ਼ਰੀਏ ਮੈਚਾਂ ਦਾ ਆਨੰਦ ਮਾਣ ਰਹੇ ਹੈ ਆਪਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਇਸ ਦੇ ਨਾਲ ਹੀ ਜਿਹੜਾ ਅਗਲਾ ਮੈਚ ਖੇਡਿਆ ਜਾਣਾ ਹੈ ਪੜਾਣਾ ਤੇ ਬਾਬਾ ਮਾਨਦਾਸ ਕਬੱਡੀ ਕਲੱਬ ਰੌਲੀ ਦੀਆਂ ਟੀਮਾਂ ਨੇ ਖੇਡਣਾ ਅਗਲਾ ਮੈਚ। ਰੌਲੀ ਵਾਲਾ ਬੰਬ ਆਇਆ ਹੋਇਆ ਆਪਾਂ ਉਹਦਾ ਵੀ ਧੰਨਵਾਦ ਕਰਦੇ ਹਾਂ। ਸਾਡਾ ਵੀਰ ਪ੍ਰੀਤਮ ਪੁੱਜਾ ਹੋਇਆ, ਪੁਰਾਣੇ ਵਾਲਾ ਪਿੰਡ ਹੈ, ਪੂਰੀ ਦੁਨੀਆ ਭਰ ਦੇ ਵਿੱਚ ਮਸ਼ਹੂਰ ਹੈ, ਨਿੱਕਾ ਪੁੱਜਾ ਹੋਇਆ, ਸਾਰੇ ਜਿੰਨੇ ਵੀ ਵੀਰ ਪੁੱਜੇ ਹੋਏ ਹੈ ਆਪਾਂ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਨੈਸ਼ਨਲ ਪੱਧਰ ਦੇ, ਇੰਟਰਨੈਸ਼ਨਲ ਪੱਧਰ ਦੇ ਜਿੰਨੇ ਵੀ ਪਲੇਅਰ ਹੈ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਔਰ ਨਾਲ ਹੀ ਸੁਖਾਨੰਦ ਤੇ ਬੁੱਕਣ ਵਾਲਾ, ਭਾਗਪੁਰ ਗਗੜਾ ਤੇ ਬਾਬਾ ਤੁਲਸੀਦਾਸ ਕਬੱਡੀ ਕਲੱਬ ਡੋਲੇ ਵਾਲਾ, ਇਹਨਾਂ ਟੀਮਾਂ ਨੂੰ ਬੇਨਤੀ ਹੈ ਟੀਮਾਂ ਗਰਾਊਂਡ 'ਚ ਆ ਜਾਣਾ। ਲਓ ਆਹ ਨੌਜਵਾਨ ਕਹਿੰਦੇ ਵੀ ਇਹਦਾ ਪਿੰਡ ਵੀ ਧੱਲੇ ਕੀ ਹੈ, ਪਰ ਅੱਜ ਕਹਿੰਦੇ ਵੀ ਦੱਦਾ ਹੂਰ ਦਾ ਪੁੱਤ ਬਣ ਕੇ ਖੇਡਦਾ ਹੈ। ਧੱਲੇ ਕਹਿੰਦੇ ਵੀ ਮਹਿਤੇ ਨੇ ਕਬੱਡੀ ਖੇਡੀ ਹੈ, ਗਰਨੈਲੇ ਵੈਦ ਨੇ ਕਬੱਡੀ ਖੇਡੀ ਹੈ, ਤੇ ਨਾਜਰ ਵੈਦ ਕਹਿੰਦੇ ਵੀ ਖੜੇ ਖੜੋਤਿਆਂ ਨੂੰ ਟੱਪ ਜਾਂਦਾ ਸੀ, ਸਿਰਾ ਪੁੱਜਾ ਧੱਲੇ ਕੇ ਪਿੰਡ ਵਾਲਾ ਸਾਡਾ ਵੀਰ ਹੈ, ਆਪਾਂ ਉਹਦਾ ਵੀ ਧੰਨਵਾਦ ਕਰਦੇ ਹਾਂ। 8-9-10 ਤਰੀਕ ਧੱਲੇ ਕੇ ਦੇ ਕਬੱਡੀ ਕੱਪ ਦੀਆਂ ਡੇਟਾਂ ਨੇ, 8-9-10 ਤਰੀਕ ਧੱਲੇ ਕਿਆਂ ਦੀ ਧਰਤੀ ਤੇ ਰੌਣਕਾਂ ਲੱਗਣੀਆਂ। ਲਓ ਚਿੜੇਕਵਾਲਾ ਸਾਹਮਣੇ ਕਹਿੰਦੇ ਵੀ ਨੌਜਵਾਨ ਬੜੀ ਵਧੀਆ ਕੋਸ਼ਿਸ਼ ਕਰਦਾ ਹੋਇਆ, ਔਰ ਪੁਆਇੰਟ ਜਿਹੜਾ ਚਿੜਕ ਦੀ ਟੀਮ ਦੇ ਹਿੱਸੇ, ਕਹਿੰਦੇ ਵੀ ਮੱਖਣ ਦਾ ਪਿੰਡ ਚਿੜਕ ਹੈ, ਬਬਲੀ ਹੋਣਿਆਂ ਦਾ ਜਿਹੜਾ ਪਿੰਡ ਚਿੜਕ ਹੈ, ਚੁਗਾਵਾਂ ਤੇ ਹੀਰਾ ਕਲੱਬ ਡਰੋਲੀ ਭਾਈ, ਸੰਤ ਕੇਰ ਸਿੰਘ ਰੱਜੀ ਵਾਲਾ ਤੇ ਬਾਬਾ ਨੱਥੂ ਕਲੱਬ ਭਿੰਡਰ ਖੋਸਾ ਰਣਧੀਰ ਤੇ ਲੰਡੇ ਇਹ ਵੀ ਟੀਮਾਂ ਤਿਆਰ ਹੋ ਗਏ ਗਰਾਊਂਡ ਦੇ ਵਿੱਚ ਆ ਜਾਣ। ਚੁਗਾਵਾਂ ਤੇ ਹੀਰਾ ਕਲੱਬ ਡਰੋਲੀ ਭਾਈ, ਬਲਦੇਵ ਚੰਦ ਨਵੇਂ ਤੋਂ ਪੁੱਛਾ ਹੁਣੇ ਆਪਣੀ ਕਲਾ ਦਾ ਪ੍ਰਦਰਸ਼ਨ ਕਰਨਾ, ਤੁਸੀਂ ਮਾਨਸਰ ਵਾਲੇ ਕਰਿਓ। ਬਾਬਾ ਖੁਸ਼ਹਾਲ ਕਲੱਬ ਚੜਕ ਦੀ ਟੀਮ ਜੇਤੂ ਰਹੀ ਆ, ਆਪਣਾ ਮਾਨਸਰ ਵਾਲ ਲੈ ਜਾਓ ਕਿਰਪਾ ਕਰਕੇ, ਜਿਹੜੀ ਜਿੱਤੀ ਟੀਮ ਆ ਬਲਦੇਵ ਚੰਦ ਨਵੇਂ ਤੋਂ। ਨਾਲ ਹੀ ਆਪਾਂ ਬੇਨਤੀ ਕਰਦੇ ਮੈਚ ਸ਼ੁਰੂ ਕਰਵਾ ਦਿਓ ਜੀ। ਬਾਬਾ ਖੁਸ਼ਹਾਲ ਕਲੱਬ ਜੇਤੂ ਰਿਹਾ ਜੀ, ਇਹ ਚੋਂ ਬਾਬਾ ਖੁਸ਼ਹਾਲ ਕਲੱਬ ਚੜੈਕ ਇਹ ਟੀਮ ਜੇਤੂ ਰਹੀ ਹੈ। ਚੜੈਕ ਦੀ ਟੀਮ ਨੂੰ ਬੇਨਤੀ ਆਪਣੇ ਪੈਸੇ ਲੈ ਜਾਓ ਕਿਰਪਾ ਕਰਕੇ, ਚੜੈਕ ਦੀ ਟੀਮ ਨੂੰ ਬੇਨਤੀ ਹੈ। ਨਾਲ ਧੱਲੇ ਕਾ ਵਾਲਾ ਅੰਗਰੇਜ਼ ਵੀ ਆਪਣੇ ਮਾਨ ਸਨਮਾਨ ਲੈ ਜਾਵੇ, ਧੱਲੇ ਕਾ ਵਾਲਾ ਅੰਗਰੇਜ਼। ਅੰਗਰੇਜ਼ ਧੱਲੇ ਕੇ ਆਪਣਾ ਪੈਸੇ ਲੈ ਜਾ ਮੇਰੇ ਵੀਰ। ਨਾਲ ਸਾਡੇ ਰਿਸ਼ਪਾਲ ਸਿੰਘ ਜੀ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਰਿਸ਼ਪਾਲ ਸਿੰਘ ਜੀ ਕੈਨੇਡਾ, ਰਿਸ਼ਪਾਲ ਸਿੰਘ ਜੀ ਸਾਡੇ ਸਤਿਕਾਰਯੋਗ। ਨਾਲ ਹੀ ਜਿਹੜਾ ਦੱਦਾ ਹੂਰ ਵਾਲਾ ਜਾਫੀ ਹੈ ਉਹ ਵੀ ਆਪਣਾ ਮਾਨ ਸਨਮਾਨ ਲੈ ਜਾਵੇ। ਨਾਲ ਹੀ ਰੱਜੀ ਵਾਲੇ ਦੇ ਨਿੱਕੇ ਦਾ ਮਾਨ ਸਨਮਾਨ ਕੀਤਾ ਜਾਣਾ ਸਾਡੇ ਵੀਰ ਕਾਕੇ ਉਹਨਾਂ ਵੱਲੋਂ,
ਅੰਦਰੂਨਿਆਂ ਵੱਲੋਂ ਮਾਨ ਸਨਮਾਨ ਕੀਤਾ ਜਾਣਾ ਰੱਜੀ ਵਾਲੇ ਪਿੰਡ ਦਾ ਨਿੱਕਾ ਔਰ ਨਾਲ ਹੀ ਕੁਲਵੰਤ ਸਿੰਘ ਜੀ ਕੋਚ ਜੋਗੇ ਵਾਲਾ ਉਹਨਾਂ ਦਾ ਵੀ ਮਾਨ ਸਨਮਾਨ ਕੀਤਾ ਜਾਣਾ ਸਪੋਰਟਸ ਕਲੱਬ ਵੱਲੋਂ ਵਿਸ਼ੇਸ਼ ਤੌਰ ਤੇ ਕਿਉਂਕਿ ਮਾਝੇ ਦੇ ਵਿੱਚੋਂ ਟੀਮ ਆਈ ਆਪਾਂ ਧੰਨਵਾਦ ਕਰਦੇ ਹਾਂ ਮਾਝੇ ਦੀ ਟੀਮ ਆਈ ਆ ਟੌਪ ਦੀ ਟੀਮ ਪੁੱਜੀ ਹੋਈ ਹੈ ਕੁਲਵੰਤ ਸਿੰਘ ਜੀ ਕੋਚ ਜੋਗੇ ਵਾਲਾ ਉਹਨਾਂ ਦਾ ਮਾਨ ਸਨਮਾਨ ਵਿਸ਼ੇਸ਼ ਤੌਰ ਤੇ ਕੀਤਾ ਜਾਣਾ ਹੈ ਰੌਲੀ ਦੀ ਟੀਮ ਉਹ ਟੀਮ ਚਲੀ ਗਈ ਹੈ ਸਾਹਮਣੇ ਆਪਣੇ ਪਿੰਡ ਵਾਲੇ ਪਾਸੇ ਤੇ ਜਿਹੜੀ ਪੜਾੜੇ ਦੀ ਟੀਮ ਹੈ ਉਹ ਟੀਮ ਛੱਪੜ ਵਾਲੇ ਪਾਸੇ ਹੈ ਲਓ ਦੇਖਦੇ ਵੀ ਹਰਪ੍ਰੀਤ ਸਿੰਘ ਬੰਬ ਰੌਲੀ ਦੀ ਧਰਤੀ ਦਾ ਕਬੱਡੀ ਪਾਉਂਦਾ ਹੋਇਆ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਹਾਂਜੀ ਸੁਖਾਨੰਦ ਦੀ ਟੀਮ ਆਈ ਹੈ ਖੜਾ ਕਰੇ ਸੁਖਾਨੰਦ ਬੁੱਕਣ ਵਾਲਾ ਬੁੱਕਣ ਵਾਲੇ ਦੀ ਟੀਮ ਆਈ ਹੈ ਤੇ ਖੜਾ ਕਰੇ ਬੁੱਕਣ ਵਾਲਾ ਸੁਖਾਨੰਦ ਤੇ ਬੁੱਕਣ ਵਾਲਾ ਨਾਲ ਹੀ ਠਾਣਾ ਸਿੰਘ ਜੀ ਸਰਪੰਚ ਸਾਹਿਬ 500 ਰੁਪਇਆ ਭੇਜਦੇ ਆ ਪੰਜਾਬੀ ਬੋਲਾਂ ਤੋਂ ਖੁਸ਼ ਹੋ ਗਏ ਆਪਾਂ ਧੰਨਵਾਦ ਕਰਦੇ ਸਰਦਾਰ ਠਾਣਾ ਸਿੰਘ ਜੀ ਸਰਪੰਚ ਸਾਹਿਬ 500 ਰੁਪਇਆ ਭੇਜਦੇ ਆ ਪੰਜਾਬੀ ਬੋਲਾਂ ਤੋਂ ਖੁਸ਼ ਹੋ ਗਏ ਆਪਾਂ ਧੰਨਵਾਦ ਕਰਦੇ ਹਾਂ ਨਾਲ ਹੀ ਸਾਡਾ ਵੀ ਜਗਰੂਪ ਹੈ ਉਹਦੇ ਫਾਦਰ ਸਾਹਿਬ ਬਲਵਿੰਦਰ ਸਿੰਘ ਜੀ ਉਹਨਾਂ ਵੱਲੋਂ ਵੀ 200 ਰੁਪਇਆ ਜਿਹੜਾ ਪਹਿਲਾਂ ਉਹਨਾਂ ਨੇ ਭੇਜਿਆ ਸੀ ਮੈਨੂੰ ਖਿਆਲ ਨਹੀਂ ਰਿਹਾ ਮੈਂ ਮਾਫੀ ਵੀ ਚਾਹੁੰਦਾ ਹਾਂ ਸਾਡੇ ਬਲਵਿੰਦਰ ਸਿੰਘ ਜੀ ਜਗਰੂਪ ਦੇ ਫਾਦਰ ਸਾਹਿਬ ਉਹਨਾਂ ਨੂੰ ਮਾਨ ਸਨਮਾਨ ਪੁੱਜੇ ਸੀ ਧੰਨਵਾਦ ਕਰਦੇ ਹਾਂ ਔਰ ਹੋਰ ਵੀ ਜਿਹੜੇ ਸਾਡੇ ਵੀਰ ਬੈਠੇ ਨੇ ਆਪਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਵਿਸ਼ੇਸ਼ ਤੌਰ ਤੇ ਬੁੱਕਣ ਵਾਲੇ ਦੀ ਟੀਮ ਬੁੱਕਣ ਵਾਲਾ ਤੇ ਸੁਖਾਨੰਦ ਵੀਰ ਜੀ ਸੁਖਾਨੰਦ ਦੀ ਟੀਮ ਨਹੀਂ ਆਈ ਸੁਖਾਨੰਦ ਉਹ ਟੀਮ ਜਲਦੀ ਗਰਾਊਂਡ ਦੇ ਵਿੱਚ ਆ ਜਾਵੇ ਸੁਖਾਨੰਦ ਦੀ ਟੀਮ ਨੂੰ ਬੇਨਤੀ ਕਰਦੇ ਆ ਭਾਗਪੁਰ ਗਗੜਾ ਤੇ ਦੌਲੇ ਵਾਲਾ ਭਾਗਪੁਰ ਗਗੜਾ ਵਰਸੇ ਤੁਲਸੀ ਦਾ ਕਬੱਡੀ ਕਲੱਬ ਦੌਲੇ ਵਾਲਾ ਕਿਉਂਕਿ ਪਹਿਲਾ ਟਾਮ ਜਿਹੜਾ ਪਹਿਲਾ ਰਾਊਂਡ ਹੈ ਉਹ ਤੇ ਜਿਵੇਂ ਕਹਿੰਦੇ ਹੁੰਦੇ ਵੀ ਟੀਮਾਂ ਸੱਜਣ ਦੇ ਵਿੱਚ ਹੀ ਲੰਘ ਜਾਣਾ ਦੂਜਾ ਰਾਊਂਡ ਥੋੜਾ ਜਿਹਾ ਰੌਬ ਕਰਾਉਣੇ ਵਾਲਾ ਹੋਵੇਗਾ ਤੇ ਤੀਜੇ ਰਾਊਂਡ ਦੇ ਵਿੱਚ ਜਾ ਕੇ ਡਾਂਗ ਖੜਕਣੀ ਆ ਫਿਰ ਜਿਹੜਾ ਸਵਾਦ ਆਵੇਗਾ ਆਪਾਂ ਸਾਰੇ ਆਨੰਦ ਮਾਣਾਂਗੇ ਜਿਹੜੀ ਟੀਮ ਇਹਨਾਂ ਦੋਨੇ ਟੀਮਾਂ ਚੋਂ ਜਿਹੜੀ ਟੀਮ ਟੀਮਾਂ ਚੋਂ ਹਰੂਗੀ ਉਹਨੂੰ 500 ਰੁਪਇਆ ਦਿੱਤਾ ਜਾਣਾ ਰੇਸ਼ਮ ਸਿੰਘ ਜੀ ਕੈਨੇਡਾ ਵੱਲੋਂ ਦੋਨੇ ਟੀਮਾਂ ਚੋਂ ਜਿਹੜੀ ਟੀਮ ਹਰੂਗੀ ਉਹਨੂੰ 500 ਰੁਪਇਆ ਦਿੱਤਾ ਜਾਣਾ ਰੇਸ਼ਮ ਸਿੰਘ ਕੈਨੇਡਾ ਵੱਲੋਂ ਨਾਲੀ ਦਲਜੀਤ ਸਿੰਘ ਜੀ ਆੜਤੀਆ ਸਾਹਿਬ ਦਲਜੀਤ ਸਿੰਘ ਜੀ ਆੜਤੀਆ ਸਾਹਿਬ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਹੈ ਆਪਾਂ ਸਾਰੇ ਨਗਰ ਖੂਸਾ ਕੋਟਲਾ ਵੱਲੋਂ ਗ੍ਰਾਮ ਪੰਚਾਇਤ ਵੱਲੋਂ ਸਪੋਰਟਸ ਕਲੱਬ ਵੱਲੋਂ ਜੀਆਏ ਆਖਦੇ ਹੈ ਦਲਜੀਤ ਸਿੰਘ ਜੀ ਆੜਤੀਆ ਸਾਹਿਬ ਪੁੱਜੇ ਹੋਏ ਹੈ ਨਾਲ ਗੁਰਸੇਵਕ ਸਿੰਘ ਜੀ ਖੋਸਾ ਪ੍ਰਧਾਨ ਸਾਹਿਬ ਵੱਡੀ ਦੇਣ ਹੈ ਨੈਸਲੇ ਦੇ ਵਿੱਚ ਵੀ ਵੱਡੀ ਦੇਣ ਹੈ ਪਿੰਡ ਦੇ ਲਈ ਵੀ ਵੱਡੀ ਦੇਣ ਹੈ ਸਨਮਾਨਯੋਗ ਸ਼ਖਸੀਅਤ ਹੈ ਗੁਰਸੇਵਕ ਸਿੰਘ ਜੀ ਪ੍ਰਧਾਨ ਸਾਹਿਬ ਆਦਰ ਸਤਿਕਾਰ ਭੇਜਦੇ ਆ ਪੰਜਾਬੀ ਬੋਲਣ ਤੋਂ ਖੁਸ਼ ਹੋ ਗਏ ਆਪਾਂ ਧੰਨਵਾਦ ਕਰਦੇ ਹਾਂ ਗੁਰਸੇਵਕ ਸਿੰਘ ਜੀ ਪ੍ਰਧਾਨ ਸਾਹਿਬ ਔਰ ਜਿੰਨੀਆਂ ਵੀ ਹੋਰ ਸਨਮਾਨਯੋਗ ਸ਼ਖਸੀਅਤ ਆ ਸਟੇਜ ਤੇ ਬੈਠੀਆਂ ਨੇ ਆਪਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਲਓ ਸਾਹਮਣੇ ਮੁੰਡਾ ਸਿੱਖ ਸਰਦਾਰ ਇਸ ਵੇਲੇ ਕਬੱਡੀ ਪਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ ਸੁਖਾਨੰਦ ਦੀ ਟੀਮ ਆਈ ਹੈ ਤੇ ਹੱਥ ਖੜਾ ਕਰੇ ਇੱਕ ਵਾਰੀ ਸੁਖਾਨੰਦ ਵਾਰਸਜ ਬੁੱਕਣ ਵਾਲਾ ਲਾਈਨ ਤੋਂ ਤੁਸੀਂ ਬਾਹਰ ਬੈਠ ਜਾਓ ਬੰਨੇ ਵੀ ਲਾਈਨ ਤੋਂ ਬਾਅਦ ਬਾਹਰ ਬੈਠ ਜਾਓ ਕਿਉਂਕਿ ਬਾਅਦ ਦੇ ਵਿੱਚ ਦਰਸ਼ਕਾਂ ਨੂੰ ਡਿੱਕਾ ਲੱਗਦਾ ਉਹ ਲਾਲਾ ਲਾਲਾ ਕਰਦੇ ਆ ਇਹ ਬੇਨਤੀ ਹੈ ਵੀ ਤੁਸੀਂ ਲਾਈਨ ਤੋਂ ਬਾਹਰ ਬੈਠ ਜਾਓ ਹੱਥ ਬੰਨ ਬੇਨਤੀ ਹੈ ਭਾਗਪੁਰ ਗਗੜਾ ਨਾਲੀ ਸਰਦਾਰ ਬਾਵਾ ਸਿੰਘ ਜੀ ਬਾਵਾ ਸਿੰਘ ਜੀ ਆਪਾਂ ਦੋਧੀ ਆਖਦੇ ਆ ਵੀ ਵੱਡੇ ਮਾਨ ਸਨਮਾਨ ਭੇਜਦੇ ਆ ਸਰਦਾਰ ਬਾਵਾ ਸਿੰਘ ਜੀ ਦੋਧੀ ਵੱਡੇ ਮਾਨ ਸਨਮਾਨ ਭੇਜਦੇ ਆਪਾਂ ਧੰਨਵਾਦ ਕਰਦੇ ਹਾਂ ਜਿੰਨੀਆਂ ਵੀ ਸਨਮਾਨਯੋਗ ਸ਼ਖਸੀਅਤਾਂ ਨੇ ਸਾਰਿਆਂ ਦਾ ਹੀ ਧੰਨਵਾਦ ਹੈ ਪਰ ਪੁਆਇੰਟ ਦੇਖਦੇ ਵੀ ਪੜਾਣੇ ਦੀ ਟੀਮ ਦੇ ਉਸੇ ਹਰਪ੍ਰੀਤ ਸਿੰਘ ਬੰਬ
ਰੌਲੀ ਵਾਲਾ ਨੌਜਵਾਨ ਕਬੱਡੀ ਪਾਉਣ ਆਇਆ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਚੱਲ ਨੌਜਵਾਨ ਪਾ ਕਬੱਡੀ ਕਹਿੰਦੇ ਵੀ ਪਖੰਡੀਆਂ ਦੇ ਡੇਰਿਆਂ ਤੋਂ ਕਿਤੇ ਪੁੱਤ ਨਹੀਂ ਮਿਲਦੇ ਤੇ ਭਾਗੇ ਪਵਿੱਤਰ ਨਾਲ ਨਹੀਂ ਹੱਟਦੇ ਦੌਰੇ ਦਿਲ ਦੇ ਸਭ ਕੁਝ ਮਿੱਤਰੋਂ ਮਿਲਦਾ ਹੈ ਗੁਰਦੁਆਰੇ ਨਾ ਜੰਗਲ ਨਾ ਵੇਲੇ ਨਾ ਉੱਚੇ ਚਵਾਰੇ ਸਭ ਕੁਝ ਮਿਲਦਾ ਹੈ ਗੁਰਦੁਆਰੇ ਇਹ ਮੈਂ ਨਹੀਂ ਇਹ ਰੌਲੀ ਵਾਲਾ ਸਿੱਪੀ ਗੱਲ ਕਹਿੰਦਾ ਹੁੰਦਾ ਲੋ ਉਸੇ ਪਿੰਡ ਦਾ ਆਹ ਨੌਜਵਾਨ ਦੋ ਨੰਬਰ ਤੋਂ ਕਹਿੰਦੇ ਵੀ ਗੋੜਾ ਪੜਾਣੇ ਪਿੰਡ ਦਾ ਕਰਦਾ ਕੋਸ਼ਿਸ਼ ਲੋ ਇੱਕ ਪਾਸੇ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਹੈ ਤੇ ਮੁੰਡਾ ਢਾ ਕੇ ਉੱਤੇ ਬਹਿ ਗਿਆ ਜਿਵੇਂ ਪੱਠਿਆਂ ਵਾਲੀ ਰੇੜੀ ਲੱਭ ਕੇ ਭਈਆ ਪੰਡ ਤੇ ਬਹਿੰਦਾ ਹੁੰਦਾ ਤੇ ਪੁਆਇੰਟ ਜਿਹੜਾ ਪੜਾਣੇ ਦੀ ਟੀਮ ਦੇ ਹਿੱਸੇ ਹੈ ਇੱਕ ਪਾਸੇ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਹੈ ਆਹ ਨੌਜਵਾਨ ਕਹਿੰਦੇ ਵੀ ਗਗਨ ਹੈ ਗੋਗੋਵਣੀ ਪਿੰਡ ਹੈ 2008 ਤੇ 9 ਦਾ ਸਮਾਂ ਯਾਦ ਕਰੀਏ ਤੇ ਪੰਜਾਬ ਦਾ ਕਹਿੰਦੇ ਵੀ ਉੱਤਮ ਧਾਵੀ ਲਾਂਦਿਆ ਗਿਆ ਆਹ ਨੌਜਵਾਨ ਗਗਨ ਗੋਗੋਵਣੀ ਪਿੰਡ ਦਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੁਣ ਚਾਰ ਜਾਫੀ ਇੱਕ ਪਾਸੇ ਪੁਰਾਣੇ ਵਾਲੇ ਪਿੰਡ ਦਾ ਆਹ ਕਹਿੰਦੇ ਵੀ ਲੱਖਾ ਰੌਲੀ ਪਿੰਡ ਦਾ ਜਿਹਦੇ ਕੋਸ਼ਿਸ਼ ਕੀਤੀ ਹੈ ਪਰ ਗਗਨ ਗੋਗੋਵਣੀ ਆ ਬੜੇ ਵਧੀਆ ਪੁਆਇੰਟ ਦਾ ਵਾਅਦਾ ਕਰਦਾ ਹੋਇਆ ਆਪਣੀ ਦੇ ਲਈ ਪ੍ਰੀਤਮ ਸਿੰਘ ਨਾਮ ਹੈ ਲਓ ਰੌਲੀ ਜੀ ਤਰਫੋਂ ਪ੍ਰੀਤਮ ਦੀ ਪਾਈ ਹੋਈ ਕਬੱਡੀ ਤੇ ਸਾਹਮਣੇ ਦੇਖਦੇ ਵੀ ਨੌਜਵਾਨ ਨੇ ਭਰ ਪਗਲ ਜੱਫਾ ਲਾਉਣ ਦੀ ਬੜੀ ਵਧੀਆ ਕੋਸ਼ਿਸ਼ ਕੀਤੀ ਹੋਈ ਹੈ ਆ ਇੱਥੇ ਰੱਖ ਨਹੀਂ ਰੀਸਾ ਹੁਣ ਦੇਖਦੇ ਵੀ ਗੱਲ ਤੂੰ ਸੂਤੀ ਬਣ ਗਈ ਹੈ ਰੂਹ ਤੇਰੀ ਤੇ ਬੁੱਤ ਮਾਹੀ ਦਾ ਵੇ ਮੈਂ ਅੱਧੀ ਅੱਧੀ ਵੱਡੀ ਗਈ ਇਹ ਬਲਕਾਰਨਾ ਸ਼ੂਸ਼ਕ ਪਿੰਡ ਦਾ ਨੌਜਵਾਨ ਜੀ ਨੇ ਕੋਸ਼ਿਸ਼ ਕੀਤੀ ਹੈ ਪਰ ਪੁਆਇੰਟ ਜਿਹੜਾ ਕਾਮਨ ਹੋ ਗਿਆ ਫੌਜੀ ਭੈਣੀ ਬਾਈ ਹੈ ਪਿੰਡ ਵਾਲਾ ਜਦੋਂ ਪਹਿਲੀ ਵਾਰੀ ਵਰਲਡ ਕੱਪ ਹੋਇਆ ਸੀ ਤੇ ਭੈਣੀ ਬਾਈ ਵਾਲੇ ਫੌਜੀ ਨੇ ਵੀ 1 ਕਰੋੜ ਦੇ ਕਬੱਡੀ ਕੱਪ ਦੇ ਵਿਸਲਾ ਮਾਰੀਆਂ ਸੀ ਫੌਜੀ ਭੈਣੀ ਬਾਈ ਵਾਲਾ ਵੀ ਪੁੱਜਾ ਹੋਇਆ ਆਪਾਂ ਧੰਨਵਾਦ ਕਰਦੇ ਹਾਂ ਚੱਲ ਨੌਜਵਾਨ ਪਾ ਆਪਾਂ ਨਾਲ ਹੀ ਨਿਰਮਲ ਸਿੰਘ ਜੀ ਕਲੇਰ ਸਾਹਿਬ ਧੱਲੇ ਗਿਆ ਵਾਲੇ ਮੁੰਡੇ ਕਹਿੰਦੇ ਵੀ ਧੱਲੇ ਕੇ ਪਿੰਡ ਕਲੇਰ ਸਾਹਿਬ ਦੇ ਸਹੁਰਿਆਂ ਦਾ ਪਿੰਡ ਹੈ ਇਹ ਸੱਦੇ ਦੇ ਰਹੇ ਆਪ ਸਭ ਨੂੰ ਨਾਲ ਹੀ ਆਪਾਂ ਧੰਨਵਾਦ ਕਰਦੇ ਹਾਂ ਜਿਹਨਾਂ ਵੀਰਾਂ ਨੇ ਵੱਡੇ ਮਾਨ ਸਨਮਾਨ ਬਖਸ਼ੇ ਹੈ ਆਪਾਂ ਨਾਲ ਹੀ ਸਾਡੇ ਸਤਨਾਮ ਸਿੰਘ ਹੋਣੀ ਕਹਿੰਦੇ ਵੀ ਜਿਹਨਾਂ ਨੇ ਮਾਨ ਸਨਮਾਨ ਬਖਸ਼ੇ ਦਾਨ ਦਿੱਤਾ ਹੈ ਆਪਾਂ ਸਾਰੇ ਵੀਰਾਂ ਦੀ ਲੈਫਟ ਵੀ ਸਾਂਝੀ ਕਰਾਂਗੇ ਆਪ ਸਭ ਦੇ ਨਾਲ ਮਾਨ ਸਨਮਾਨ ਜਿਹਨਾਂ ਨੇ ਬਖਸ਼ੇ ਹੈ ਆਪਾਂ ਉਹਨਾਂ ਦੀ ਲੈਫਟ ਵੀ ਸਾਂਝੀ ਕਰਾਂਗੇ ਪਰ ਜਿਸ ਤਰ੍ਹਾਂ ਵੀ ਸਮਾਂ ਮਿਲੇਗਾ ਆਪਾਂ ਉਸੇ ਤਰ੍ਹਾਂ ਸਾਰਿਆਂ ਦੇ ਨਾਂ ਅਨਾਊਂਸ ਕਰਾਂਗੇ ਮਾਨ ਸਨਮਾਨ ਵੀ ਦਿੱਤੇ ਜਾਣੇ ਹੈ ਆਦਰ ਸਤਿਕਾਰ ਵੀ ਬਖਸ਼ੇ ਜਾਣੇ ਹੈ ਜਿਹਨਾਂ ਨੇ ਸਾਡੇ ਲਈ ਇਸ ਕਲੱਬ ਦੇ ਲਈ ਵੱਡੀ ਸਹਾਇਤਾ ਭੇਜੀ ਹੈ ਉਹਨਾਂ ਦੇ ਲਈ ਵੀ ਆਦਰ ਸਤਿਕਾਰ ਬਖਸ਼ੇ ਜਾਣੇ ਹੈ ਸਨਮਾਨ ਚਿੰਨ੍ਹ ਦਿੱਤੇ ਜਾਣਗੇ ਲਓ ਜੱਗਾ ਪੜਾਣੇ ਪਿੰਡ ਦਾ ਕਰਦਾ ਕੋਸ਼ਿਸ਼ ਡੱਕ ਲੈਣ ਦੀ ਤੇ ਦੂਜੇ ਪਾਸੇ ਪ੍ਰੀਤਮ ਰੌਲੀ ਦੀ ਧਰਤੀ ਦਾ ਬੜੇ ਵਧੀਆ ਪੁਆਇੰਟ ਦਾ ਵਾਅਦਾ ਕਰਦਾ ਆਪਣੀ ਟੀਮ ਦੇ ਲਈ 8, 9 ਤੇ 10 ਤਰੀਕ ਜਿਹੜੀ ਧੱਲੇ ਕਿਆ ਦੀ ਕਬੱਡੀ ਕੱਪ ਦੀ ਹੈ ਬਾਬਾ ਲਾਲ ਸਿੰਘ ਚੌਲ ਸਟੇਡੀਅਮ ਦੇ ਵਿੱਚ ਬੱਲੇ ਬੱਲੇ ਹੋਣੀ ਹੈ 8, 9, 10 ਤਰੀਕ ਸਾਡੇ ਨਿਮਾ ਸਿੰਘ ਜੀ ਜੌਲ ਭਾਈ ਢੋਲੇ ਹੋਣੀ ਸੱਦੇ ਦਿੰਦੇ ਹੈ ਨਾਲ ਹੀ ਸਾਡਾ ਵੀਰ ਸੁੱਖਾ ਕੜਿਆਲ ਉਹਨੂੰ ਵੀ ਬੇਨਤੀ ਕਰਦੇ ਹੈ ਸਰਦਾਰ ਬਾਬਾ ਸਿੰਘ ਜੀ ਦੋਧੀ ਸਾਹਿਬ ਵੱਡੇ ਮਾਨ ਸਨਮਾਨ ਭੇਜਦੇ ਆ ਪੰਜਾਬੀ ਬੋਲਣ ਤੋਂ ਖੁਸ਼ ਹੋ ਕੇ ਆਪਾਂ ਧੰਨਵਾਦ ਕਰਦੇ ਹਾਂ ਬਾਬਾ ਸਿੰਘ ਜੀ ਦੋਧੀ ਸਾਹਿਬ ਇਸ ਤੋਂ ਬਾਅਦ ਸੁਖਾਨੰਦ ਵਰਸਿਜ ਬੁੱਕਣ ਵਾਲਾ ਖੇਡਿਆ ਜਾਣਾ ਹੈ ਲਓ ਪੁਆਇੰਟ ਕਹਿੰਦੇ ਵੀ ਆ ਜਾਫੀਆਂ ਦੇ ਹਿੱਸੇ ਆ ਦਾਰੇ ਨੌਜਵਾਨ ਦਾਤੇ ਪਿੰਡ ਦਾ ਸੇਬੀ ਇਸ਼ਾਰਾ ਕਰਦਾ ਹੋਇਆ ਵੀ ਇਹ ਪੁਆਇੰਟ ਜਿਹੜਾ ਜਾਫੀਆਂ ਦੇ ਹਿੱਸੇ ਹੈ ਭਾਗਪੁਰ ਗਗੜਾ ਤੇ ਦੌਲੇ ਵਾਲਾ ਤੁਲਸੀਦਾਸ ਕਲੱਬ ਭਾਗਪੁਰ ਗਗੜਾ ਤੇ ਤੁਲਸੀਦਾਸ ਕਲੱਬ ਦੌਲੇ ਵਾਲਾ ਇਹਨਾਂ ਟੀਮਾਂ ਨੂੰ ਬੇਨਤੀ ਕਰਦੇ ਆ ਲਓ ਇੱਕ ਪਾਸੇ ਕਹਿੰਦੇ ਵੀ ਬਲਕਾਰਨਾ ਸ਼ੂਸ਼ਕ ਪਿੰਡ ਦਾ ਨਾਲ 2 ਨੰਬਰ ਤੇ ਜੱਗਾ ਪੜਾਣੇ ਪਿੰਡ ਦਾ ਗੋਰੇ ਨੂੰ ਕਹਿੰਦੇ ਵੀ ਤਜਰਬਾ ਵੱਡਾ ਵਾ ਖੇਡ ਕਬੱਡੀ ਦਾ ਔਰ ਰੌਲੀ ਵਾਲਾ ਕਹਿੰਦੇ ਵੀ ਦੁਨੀਆ ਐਵੇਂ ਨਹੀਂ ਬੰਬ ਆਖਦੀ ਹੈ ਰੌਲੀ ਵਾਲਾ ਹਰਪ੍ਰੀਤ ਸਿੰਘ ਮਾਪਿਆਂ ਨੇ ਨਾਂ ਰੱਖਿਆ ਪਰ ਲੋਕੀ ਇਹਨੂੰ ਬੰਬ ਆਖਦੇ ਆ ਰੌਲੀ ਵਾਲਾ ਬੰਬ ਬੜੇ ਵਧੀਆ ਪੁਆਇੰਟ ਦਾ ਵਾਅਦਾ ਕਰਦਾ ਹੋਇਆ ਬਲਦੇਵ ਸਿੰਘ ਗਿੱਲ ਨੂੰ ਮਾਣ ਮਿਲਿਆ ਵੀ ਉਹਦੇ 2 ਪੁੱਤ ਕਬੱਡੀ ਖੇਡਦੇ ਆ ਨਿੰਦਰ ਤੇ ਰੌਲੀ ਵਾਲਾ ਵਿਦੇਸ਼ਾਂ 'ਚ ਵੱਸ ਕੇ ਆ ਪੱਕੇ ਤੌਰ ਤੇ ਗੋਗੋਵਾਲੇ ਪਿੰਡ ਦਾ ਗਗਨ ਕਬੱਡੀ ਪਾਉਣਾ ਹੋਇਆ ਡਬਲ
ਆਪਾਂ ਬੇਨਤੀ ਕਰਦੇ ਵੀ ਜਿਹੜਾ ਸੁਰਿੰਦਰ ਕੰਗ ਚੂੜ ਚੱਕ ਵਾਲਾ ਸਾਡਾ ਵੀਰ ਸੁੱਖਾ ਕੜਿਆਲ, ਸਾਡੇ ਕਲੇਰ ਸਾਹਿਬ ਕਹਿੰਦੇ ਵੀ ਸੁੱਖਾ ਕੜਿਆਲ ਸਾਡਾ ਵੀਰ ਹੈ, ਉਹ ਮਾਈਕ ਤੇ ਕਬੱਡੀਆਂ ਪਾਵੇਗਾ, ਸਾਡਾ ਸਤਿਕਾਰਯੋਗ ਵੀਰ ਹੈ ਸੁੱਖਾ ਕੜਿਆਲ। ਇਸ ਆਪਾਂ ਬੇਨਤੀ ਕਰਦੇ ਹਾਂ ਵੀ ਸੁਖਾਨੰਦ ਤੇ ਬੁੱਕਣਵਾਲਾ ਦਾ ਮੈਚ ਇਸ ਤੋਂ ਬਾਅਦ ਖੇਡਿਆ ਜਾਣਾ ਹੈ, ਸੁਖਾਨੰਦ ਤੇ ਬੁੱਕਣਵਾਲਾ ਦਾ ਮੈਚ ਇਸ ਮੈਚ ਤੋਂ ਬਾਅਦ ਖੇਡਿਆ ਜਾਣਾ ਹੈ। ਉਹ ਟੀਮਾਂ ਖੇਡਣ ਭਾਗਪੁਰ ਗਗੜਾ ਵਰਸਿਜ ਤੁਲਸੀਦਾਸ ਕਬੱਡੀ ਕਲੱਬ ਡੌਲੇਵਾਲ। ਲੱਖਾ ਰੌਲੀ ਵਾਲਾ, ਉਹਦੇ ਲਈ 100 ਰੁਪਇਆ ਸਾਡੇ ਸਰਦਾਰ ਨਿਰਮਲ ਸਿੰਘ ਫੇਰ 100 ਰੁਪਇਆ ਸਾਡੇ ਸਰਦਾਰ ਰੇਸ਼ਮ ਸਿੰਘ ਜੀ ਕੈਨੇਡਾ, ਰਿਸ਼ਪਾਲ ਸਿੰਘ ਜੀ ਮੈਂਬਰ ਪੰਚਾਇਤ ਉਹਨਾਂ ਵੱਲੋਂ। ਨਾਲ ਹੀ ਸਾਡੇ ਜਿਹੜੇ ਦਾਨੀ ਵੀਰ ਆਪਾਂ ਧੰਨਵਾਦ ਕਰਦੇ ਹਾਂ, ਸਾਡੇ ਸਰਦਾਰ ਬਲਦੇਵ ਸਿੰਘ ਜੀ ਹਵੇਲੀ ਵਾਲੇ 1100 ਰੁਪਇਆ ਉਹਨਾਂ ਨੇ ਭੇਜਿਆ ਸਪੋਰਟਸ ਕਲੱਬ ਦੇ ਲਈ, ਮਾਈਕ ਸਾਡਾ ਭੇਜਿਆ। ਗੁਰਮੇਲ ਸਿੰਘ ਜੀ 500 ਰੁਪਇਆ, ਜੋਗਿੰਦਰ ਸਿੰਘ ਜੀ 500 ਰੁਪਇਆ, ਰਵਿੰਦਰ ਡਾਕਟਰ ਜੀ ₹1000 ਰੁਪਇਆ, ਡਾਕਟਰ ਰਵਿੰਦਰ ਸਿੰਘ ਜੀ, ਹਰਜਿੰਦਰ ਸਿੰਘ ਜੀ ਡਾਕੀਆ ਉਹਨਾਂ ਵੱਲੋਂ 300 ਰੁਪਇਆ, ਜਗਤਾਰ ਸਿੰਘ ਜੀ ਸਨਫ, ਗੁਰਦੇਵ ਸਿੰਘ ਜੀ 1200 ਰੁਪਇਆ, ਬਾਬਾ ਸਿੰਘ ਜੀ ਦੁੱਧ ਉਹਨਾਂ ਵੱਲੋਂ 500 ਰੁਪਇਆ, ਦਵਿੰਦਰ ਸਿੰਘ ਜੀ ਸਰਫ ਚਰਨ ਸਿੰਘ 500 ਰੁਪਇਆ, ਅਵਤਾਰ ਸਿੰਘ ਜਰਨੈਲ ਸਿੰਘ 200 ਰੁਪਇਆ, ਗੋਰਾ ਸਿੰਘ ਬੂਟਾ ਸਿੰਘ 100 ਰੁਪਇਆ, ਪੱਪਾ ਸਿੰਘ ਬੂਟਾ ਉਹਨਾਂ ਵੱਲੋਂ 500 ਰੁਪਇਆ, ਮਾਸਟਰ ਬਲਦੇਵ 500 ਰੁਪਇਆ, ਰਾਜ ਸਿੰਘ ਜੀ ਨੰਬਰਦਾਰ 500 ਰੁਪਇਆ, ਚਮਕੌਰ ਸਿੰਘ ਸਨਫ ਜਿਉਣ ਸਿੰਘ 500 ਰੁਪਇਆ, ਹਰੀ ਸਿੰਘ ਉਹਨਾਂ ਦੀ ਯਾਦ ਦੇ ਵਿੱਚ ਸਾਡਾ ਵੀ ਜਿਹੜਾ ਲੱਖਾ ਹੈ ਉਹਦੇ ਵੱਲੋਂ 1100 ਰੁਪਇਆ ਆਇਆ, 70 ਕਿਲੋ ਦੀ ਟੀਮ ਨੂੰ ਜਿਹੜੀ ਕਬੱਡੀ ਕਿੱਟ ਵੀ ਦਿੱਤੀ ਜਾਣੀ ਹੈ, ਟੀ ਸ਼ਰਟਾਂ ਦਿੱਤੀਆਂ ਜਾਣੀਆਂ, ਸਾਡਾ ਲੱਖਾ ਵੀਰ ਦਾ ਧੰਨਵਾਦ ਕਰਦੇ ਹਾਂ। ਦਰਸ਼ਨ ਸਿੰਘ, ਕੇਰ ਸਿੰਘ 100 ਰੁਪਇਆ, ਰੇਸ਼ਮ ਸਿੰਘ ਜੀ ਉਹਨਾਂ ਵੱਲੋਂ 200 ਰੁਪਇਆ, ਨੈਬ ਸਿੰਘ ਕੈਨੇਡੀਅਨ 2100 ਰੁਪਇਆ, ਪਿਆਰਾ ਸਿੰਘ ਸਰਫ ਕਰਨੈਲ ਸਿੰਘ 500 ਰੁਪਇਆ, ਅਜੈਬ ਸਿੰਘ ਮਿੰਦਰ ਸਿੰਘ 200 ਰੁਪਇਆ, ਜਿੰਦਰ ਸਿੰਘ ਗੀਤਾ ਸਿੰਘ 100 ਰੁਪਇਆ, ਗੁਰਸੇਖ ਸਿੰਘ ਜਰਨੈਲ ਸਿੰਘ 300 ਰੁਪਇਆ, ਲਕਸ਼ਮਣ ਸਿੰਘ ਪ੍ਰਧਾਨ 2500 ਰੁਪਇਆ, ਗੁਰਮੇਲ ਸਿੰਘ ਜੀ ਕਰਨੈਲ ਸਿੰਘ ਜੀ 200 ਰੁਪਇਆ, ਬਲਜੀਤ ਸਿੰਘ ਸਨਫ ਜਰਨੈਲ ਸਿੰਘ 1100 ਰੁਪਇਆ, ਬਲੌਰ ਸਿੰਘ ਨਾਗਰ ਸਿੰਘ 500 ਰੁਪਇਆ, ਚੰਦ ਸਿੰਘ ਨਾਗਰ ਸਿੰਘ 500 ਰੁਪਇਆ, ਸ਼ਿਕੰਦਰ ਸਿੰਘ ਸਰਦਾਰ ਸਿੰਘ 10000 ਰੁਪਇਆ, ਰਣਜੀਤ ਸਿੰਘ ਸਰਪੰਚ 5000 ਰੁਪਇਆ, ਕ੍ਰਿਸ਼ਨ ਸਿੰਘ ਜੀ ਘਾਲੀ 1000 ਰੁਪਇਆ, ਬਿੰਦਰ ਸਿੰਘ ਘਾਲੀ 500 ਰੁਪਇਆ, ਬਾਹੂ ਘਾਲੀ 500 ਰੁਪਇਆ, ਜਗਰਾਜ ਸਿੰਘ ਜੀ ਬਲਵੀਰ ਸਿੰਘ 500 ਰੁਪਇਆ, ਸੇਵਕ ਸਿੰਘ ਇੰਦਰ ਸਿੰਘ 200 ਰੁਪਇਆ, ਬਿੰਦਰ ਸਿੰਘ ਮੱਕਰ ਸਿੰਘ 20 ਰੁਪਈਏ, ਗੁਰਾ ਸਿੰਘ ਲਾਲ ਸਿੰਘ 10000 ਰੁਪਇਆ, ਬਚਨ ਸਿੰਘ ਸਰਪੰਚ ਸਿੰਘ ਔਰ ਕੋਨਾ 500 ਰੁਪਇਆ, ਸਿਰਾ ਸਿੰਘ ਮਿੰਦਰ ਸਿੰਘ 500 ਰੁਪਇਆ, ਨਛੱਤਰ ਸਿੰਘ ਕਰਨੈਲ ਸਿੰਘ 300 ਰੁਪਇਆ, ਕਰਤਾਰ ਸਿੰਘ ਜੌਨ ਸਿੰਘ 500 ਰੁਪਇਆ, ਯੋਧਾ ਸਿੰਘ ਮੁਖਤਿਆਰ ਸਿੰਘ 1000 ਰੁਪਇਆ, ਬਲਵੀਰ ਸਿੰਘ ਚੰਦ ਸਿੰਘ 500 ਰੁਪਇਆ, ਲਖਵੀਰ ਸਿੰਘ ਦਰਸ਼ਨ ਸਿੰਘ 200 ਰੁਪਇਆ, ਬਲਵੀਰ ਸਿੰਘ ਪ੍ਰੀਤਮ ਸਿੰਘ 1000 ਰੁਪਇਆ, ਸੁਖੋ ਸਿੰਘ, ਸੁਖੋ ਜਿਹੜੇ ਸੇਖੇ ਵਾਲੇ ਹੈ, ਸੁਖਦੇਵ ਸਿੰਘ ਜੀ 1000 ਰੁਪਇਆ, ਜਗਸੀਰ ਸਿੰਘ ਗੁਰਦੇਵ ਸਿੰਘ ਉਹਨਾਂ ਵੱਲੋਂ ਵੀ ਮਾਨ ਸਨਮਾਨ ਪੁੱਜੇ ਹੈ, ਜਗਤਾਰ ਸਿੰਘ ਨਿਰੰਜਨ ਸਿੰਘ 300 ਰੁਪਇਆ, ਮਾਨ ਸਿੰਘ ਬਿੱਕਰ ਸਿੰਘ, ਸੁਖਾਨੰਦ ਤੇ ਬੁੱਕਣਵਾਲੇ ਦਾ ਮੈਚ ਸ਼ੁਰੂ ਕਰਵਾ ਦਿਓ ਜੀ, ਸੁਖਾਨੰਦ ਤੇ ਬੁੱਕਣਵਾਲਾ, ਸੇਵਕ ਸਿੰਘ ਬਿੱਕਰ ਸਿੰਘ, ਸੇਵਕ ਸਿੰਘ ਨੇਕ ਸਿੰਘ 500 ਰੁਪਇਆ, ਜਗੀਰ ਸਿੰਘ ਜਾਗਰ ਸਿੰਘ, ਜਿਹੜੀ ਟੀਮ ਹਾਰੀ ਆ ਉਹ 500 ਰੁਪਇਆ ਲੈ ਜਾਵੇ। ਰੌਲੀ ਦੇ ਪੁਆਇੰਟ ਆ ਜੀ,
ਸਾਢੇ 12 ਪੜਾਣੇ ਦੇ ਪੁਆਇੰਟ ਆ 12 ਅੱਧੇ ਪੁਆਇੰਟ ਤੇ ਰੌਲੀ ਦੀ ਟੀਮ ਜਿੱਤ ਗਈ ਹੈ ਪੜਾਣੇ ਦੀ ਟੀਮ ਮੈਚ ਨੂੰ ਲੂਜ਼ ਕਰ ਚੁੱਕੀ ਹੈ 500 ਰੁਪਇਆ ਲੈ ਜੇ ਪੜਾਣੇ ਦੀ ਟੀਮ ਹੈਲੋ ਲਾਲ ਜੀ ਆਹ ਜਿਹੜਾ ਮੈਚ ਤੁਸੀਂ ਦੇਖਣ ਜਾ ਰਹੇ ਹੋ ਭਾਗਪੁਰ ਗਗੜਾ ਵਰਸਜ ਬਾਬਾ ਤੁਲਸੀ ਦਾਸ ਕਲੱਬ ਦੌਲੇ ਵਾਲੇ ਦੀ ਟੀਮ ਦੇ ਦਰਮਿਆਨ ਇਹ ਮੈਚ ਹੋਵੇਗਾ ਸਾਡੇ ਵੀਰ ਲੱਖੇ ਵਰਗੇ ਗਗਨੀ ਸ਼ੁਸ਼ਟ ਵਾਲਾ ਬਹੁਤ ਹੀ ਵਧੀਆ ਖਿਡਾਰੀ ਇਹਨਾਂ ਗਰਾਊਂਡਾਂ ਦੇ ਵਿੱਚ ਦਰਸ਼ਨ ਦਿਦਾਰੇ ਕੀਤੇ ਨੇ ਰੌਲੀ ਜਿੱਤੀ ਹੈ ਜੀ ਲਾ ਜੀ ਸੋਹਣੇ ਮੈਚ ਦੋਨਾਂ ਟੀਮਾਂ ਦੇ ਦਰਮਿਆਨ ਨੇ ਲਾ ਜੀ ਪਹਿਲੀ ਕਬੱਡੀ ਜੱਸੇ ਨੇ ਪਾ ਦਿੱਤੀ ਹੈ